सत श्री अकाल जी, आप सब जी का स्वागत है थोड़े अपने ऑफिशियल है पॉजिटिव आई पंजाब दे उत्ते। आज जी आज मैं वीडियो पा रहा स्पैशली आप कह सकते हैं पंजाब पुलिस सब इंस्पैक्टर वास्ते है, या फिर तुम कोई इंटैलीजेंस एग्जाम देना, जा हैड कॉन्स्टेबल हो गया, या फिर बिजली बोर्ड का हो गया, पी एस पी सी एल या पी एस टी सी एल का, वो स्पैशली ये पुछते होंगे राजे। जी टॉपिक है ये बेसिकली हाई लैवल टॉपिक है, ये पी टी प्लस बोर्ड के पेपर च बहुत घट पुछते हैं। तो जिन्होंने अपना स्पैशली सब इंस्पैक्टर का पेपर क्रैक करना जो उन्होंने टारगेट है, उन्होंने ये वीडियो बड़ी ध्यान के देखनी है। तो गल करते हैं राजे, जिन्ना भी हूँ आई पी ड्रैसिज है तो मैं करवाया हुआ राजे, जो आई पी ड्रैसिज होंगे वो की होंगे, लॉजिकल ड्रैस जिन्होंने आप बोलते हैं, एक अपना फिजिकल ड्रैस होंगे एक लॉजिकल ड्रैस होंगे। फिजिकल ड्रैस तुम्हें मैं दसिया मैक ड्रैस होंगे, ठीक है, मीडिया असैस कंट्रोल। तो यह चलो आप बाद गल कर लाँगे, फिलहाल की घड़ी आप लॉजिकल ड्रैस की गल करते हैं। हम जिन्हें भी हम देखो दुनिया के बहुत सारे बंदे ने, हरेक बंद को अपना अपना मोबाइल है, तो आप हरेक बंद जो आप जिमें मैं इतने कोई नंबर लिखता है, लाइक मैं एक नंबर लिखा 8427752303, तुम ईजीली दसता कि यह नंबर बलजिंदर सर का है। वह कारण की है कि हर एक बंद को यूनीक नंबर है। तो उवें नैटवर्क के होंगे अलग अलग होस्ट होंगे, होस्ट कि आप यूजर होस्ट बोलते हैं, लाइक एक नैटवर्क से, लाइक आप कोई कंपनी मान लें कि गूगल कंपनी है, गूगल कंपनी का कोई नैटवर्क है। तो मान लो गूगल के जिन्हें भी बंदे काम करते हैं वह सारे कंप्यूटर की होंगे, आपस में अटैच होंगे राजे, इंटरकनैक्टिड होंगे, तो एक नैटवर्क क्रिएट हो जाऊगा, ठीक है। तो उस नैटवर्क के मतलब कि जिहड़े जिन्हें भी कंप्यूटर है हरेक को अपना अपना की होगा आई पी ड्रैसिज होगा। तो आई पी ड्रैस तो आप कर सकते वो पछाण कर सकते हैं। तो इवें हम दुनिया के आप जिमें ट्रिपल डबल्यू जुड़े हुए हैं राजे, जिन्होंने तुम कहने वर्ल्ड वाइड वैब, तो वर्ल्ड वाइड वैब ना आप जुड़े हुए हैं, तो वह किन्ने मिलियन खरबा मतलब कंप्यूटर जुड़े हुए हैं, तो हर एक को अपना अपना आई पी ड्रैस है। तो उस आई पी ड्रैसिज में अलग अलग क्लासिज वंडिया गया भी कि क्लास के आई पी ड्रैस आप साइन कर सकते हैं, कि क्लास रिजर्व है, कि एक्सपैरिमेंटल तौर पर यूज की जाती है, आप सारा कुछ पढ़ा अज स्पैशली। तो बहुत वधिया टॉपिक है, बहुत सौखा है, वैसे भी आपको नॉलेज होनी चाहिए चीज़ों की, क्योंकि आप कह सकते हैं कि एक डिजिटल युग के जी रहे हैं, तो ये बारे नॉलेज होनी बहुत जरूरी है। तो हम आप गल करते हैं राजे, जिहड़ा आपां अपने पेपर दे पुछदे राजे वह पुछदे आई पी वर्जन 4, जिन्हों आप सिंपल आई पी कह सकते हैं या फिर आई पी वर्जन 4 भी कह सकते हैं, ठीक है। जो आई पी वर्जन 6 है वो बारे जस्ट कोई ज्यादा नहीं पूछा जाता, वो बारे सिर्फ यह पुछते हैं भी कदों लॉन्च किया, किन्ने बिट यह यूज करता, कि नंबर सिस्टम के लिखा जाता, वो बाद गल कर लाँगे। आप गल करते हैं जी आई पी वर्जन 4 की। जो स्टार्टिंग दुनिया जो कह लो जो इंटरनेट का युग आया सी, लगभग मनिया जाता भी 1980 के राउंड शुरू होया, 80-81 के राउंड, तो एक कोई डेट नहीं पूछी जाती एग्जाम के कि दौरान आई पी वर्जन 4 जो है राजे वह लैके आए। तो स्टार्टिंग जो आई पी वर्जन 4 है राजे वह 32 बिट लौंग है, किन्ने बिट है 32 बिट्स लौंग है, ठीक है, याद रखना। तुम हूँ जिन्हें भी आई पी ड्रैसिज होंगे उन्होंने साइन कौन करता राजे, एक अथॉरिटी हैगी है, जरूर याद रखना। ये जेल वार्डन क्वेश्चन पूछा गया, एक अथॉरिटी हैगी राजे, वो अथॉरिटी कि आई ए एन ए, ठीक है, ये जी है जिन्होंने आप कह दें इंटरनेट असाइंड नंबर अथॉरिटी, ठीक है, याद रख लियो जरूर, ये तुम्हें पूछा जा सकता है, जिन्होंने आप कह सकते हैं इंटरनेट असाइंड, ठीक है, इंटरनेट असाइंड नंबर्स अथॉरिटी, ठीक है, इन्हें याद रख लियो राजे। तो ये जेडे है ये अथॉरिटी इन्हों को मतलब कि जो भी आ वर्जन लॉन्च करते हैं यही करते आई एन ए वाले, तो ठीक है, यही मतलब कि असाइन करते हैं जिन्ना भी वर्ल्ड कंप्यूटर है जो ऑर्गनाइजेशन है जी नैटवर्क के अटैच है, तो उन्होंने आई पी ड्रैसिज ये असाइन करते हैं, ठीक है। हूँ आप गल करते हैं राजे ये जी मेन आप क्लासिज की गल करनी है, जो ये वंडिया गया राजे लगभग 5 क्लासा वंडिया गया, क्लास ए तो लैके क्लास ई तक, बी सी डी ई, जी क्लास डी ते ई है वो अपने वास्ते नहीं है गियां, वो रिजर्व ने, ठीक है जी, जिहड़ियां यूजर यूज करता जां कोई नैटवर्क जां कोई भी आप ऑर्गनाइजेशन यूज करती है वो क्लास ए बी सी यूज कर सकती है। हुण क्लास ए बी सी हुंदियां की है किहड़ी किहड़ी, बेसिकली इहदी ना ज्यादातर पेपर दे विच रेंज पुछी जांदी हुंदी है, रेंज पुछ लैंदे है कितों स्टार्ट हुंदी है, ठीक है, प्रीफिक्स पुछ लैंदे इहदे विच किन्ने ऑक्टेट यूज हुंदा है, ये सारा कुछ पढ़ांगे आपां, ठीक है। तो स्टार्ट करते राजे, पहले आप आई पी ड्रैस की गल करते हैं। जे मैं गल करा राजे आई पी की फुल फॉर्म होंगी है इंटरनेट प्रोटोकॉल, तुहानू मैं करवाया भी होया टीसीपी ते आई पी प्रोटोकॉल इकट्ठे मिलकर काम करते हैं क्लाइंट सर्वर मॉडल के उपर,
ਤਾਂ ਕਹਿੰਦਾ ਜੀ ਆਈਪੀ ਜਿਹੜਾ ਹੈਗਾ ਇਸ ਦਾ ਫੰਡਾਮੈਂਟਲ ਪ੍ਰੋਟੋਕਾਲ ਫੋਰ ਦਾ ਕਮਿਊਨੀਕੇਸ਼ਨ ਆਨ ਦਾ ਇੰਟਰਨੈਟ। ਤਾਂ ਇੰਟਰਨੈਟ ਤੇ ਆਪਾਂ ਕੋਈ ਵੀ ਕਿਸੇ ਨਾਲ ਅਟੈਚ ਹੋਣਾ, ਕਮਿਊਨੀਕੇਟ ਕਰਨਾ, ਡਾਟਾ ਟ੍ਰਾਂਸਫਰ ਕਰਨਾ ਜਾਂ ਡਾਟਾ ਐਕਸਚੇਂਜ ਕਰਨਾ, ਤਾਂ ਆਪਣੇ ਕੋਲੇ ਕੀ ਹੋਣਾ ਜ਼ਰੂਰੀ ਹੈ? ਆਈਪੀ ਐਡਰੈਸ ਹੋਣਾ ਜ਼ਰੂਰੀ ਹੈ। ਹੁਣ ਜਿਵੇਂ ਤੁਸੀਂ ਕਿਸੇ ਨਾਲ ਗੱਲ ਕਰਨੀ ਹੈ ਤਾਂ ਤੁਹਾਡੇ ਕੋਲੇ ਮੋਬਾਈਲ ਹੋਣਾ ਜ਼ਰੂਰੀ ਹੈ ਤੇ ਨਾਲ ਇੱਕ ਸਿਮ ਹੋਣਾ ਜ਼ਰੂਰੀ ਹੈ, ਤੇ ਸਿਮ ਦੇ ਨਾਲ ਤੁਹਾਨੂੰ ਕੀ ਮਿਲੂਗਾ? ਮੋਬਾਈਲ ਨੰਬਰ ਮਿਲੂਗਾ। ਤਾਂ ਕਹਿੰਦਾ ਜਿਹੜਾ ਆਈਪੀ ਪ੍ਰੋਟੋਕਾਲ ਹੈ ਉਹ ਆਪਾਂ ਨੂੰ ਦੱਸਦਾ ਵੀ ਜਿਹੜਾ ਡਾਟਾ ਹੈਗਾ ਉਹ ਕਿਵੇਂ ਪੈਕਟ ਦੇ ਫਾਰਮ ਦੇ ਵਿੱਚ ਜਾਊਗਾ, ਕਿਵੇਂ ਉਹਦੇ ਵਿੱਚ ਐਡਰੈਸ ਲੱਗੂਗਾ, ਕਿਵੇਂ ਉਹ ਟ੍ਰਾਂਸਫਰ ਹੋਊਗਾ, ਕਿਹੜੇ ਰੂਟ ਦੇ ਵਿੱਚ ਜਾਊਗਾ, ਕਿਹੜੇ ਨੈਟਵਰਕ ਡਿਵਾਈਸਿਸ ਉਹਦੇ ਵਿੱਚ ਯੂਜ਼ ਹੋਣਗੀਆਂ, ਤਾਂ ਕਿਵੇਂ ਉਹ ਯੂਜ਼ ਮਤਲਬ ਹੁੰਦੀਆਂ, ਕਿਵੇਂ ਉਹਨੂੰ ਪਹੁੰਚਾਉਂਦੀਆਂ, ਠੀਕ ਹੈ, ਸੈਂਡਰ ਟੂ ਰਿਸੀਵਰ ਤੱਕ। ਤਾਂ ਸਾਰਾ ਕੁਛ ਇੱਕ ਜਿਹਾ ਕੰਮ ਹੈਗਾ ਰਾਜੇ, ਆਈਪੀ ਐਡਰੈਸ ਦਾ ਕੰਮ ਹੈ, ਠੀਕ ਹੈ ਜੀ। ਇਹ ਰੂਟ ਵਗੈਰਾ ਦੱਸੂਗਾ, ਜਦੋਂ ਇਹਨੇ ਰੂਟ ਵਗੈਰਾ ਫਿਕਸ ਕਰਤਾ ਤਾਂ ਫਿਰ ਟੀਸੀਪੀ ਦੀ ਹੈਲਪ ਦੇ ਨਾਲ ਕੀ ਕਰੂਗਾ? ਭੇਜ ਦੂਗਾ ਇਹਨੂੰ, ਠੀਕ ਹੈ। ਟੀਸੀਪੀ ਕੀ ਹੁੰਦਾ? ਇੱਕ ਟ੍ਰਾਂਸਮਿਸ਼ਨ ਕੰਟਰੋਲ ਪ੍ਰੋਟੋਕਾਲ ਹੁੰਦਾ, ਠੀਕ ਹੈ। ਤਾਂ ਨੈਕਸਟ ਗੱਲ ਕਰਦੇ ਹਾਂ ਆਪਾਂ, ਹੁਣ ਗੱਲ ਕਰਦੇ ਹਾਂ ਰਾਜੇ ਜਿਹੜੀ ਮੇਨ ਚੀਜ਼ ਸਮਝਣ ਵਾਲੀ ਹੈ ਤੁਹਾਡੇ, ਜਿਹੜੀ ਹਾਈ ਲੈਵਲ 'ਚ ਪੁੱਛੀ ਜਾਂਦੀ ਹੁੰਦੀ ਹੈ। ਇਹ ਸਟਾਰਟਿੰਗ ਦੇ ਵਿੱਚ ਜਿਹੜਾ ਆਈਪੀ ਐਡਰੈਸਿਸ ਹੈ ਰਾਜੇ ਉਹ 32 ਬਿਟ ਲੌਂਗ ਹੁੰਦਾ ਸੀਗਾ, ਠੀਕ ਹੈ। ਜਿਵੇਂ ਹੁਣ ਆਈਪੀ 6 ਹੈ 128 ਬਿਟ ਹੋ ਗਿਆ, ਆਪਾਂ ਆਈਪੀ 6 ਦੀ ਅਜੇ ਗੱਲ ਨਹੀਂ ਕਰ ਰਹੇ, ਤੁਸੀਂ ਕਨਫਿਊਜ਼ ਹੋ ਜਾਓਗੇ। ਤਾਂ ਸਿੰਪਲ ਆਈਪੀ ਲਿਖਿਆ ਹੋਵੇ ਜਾਂ ਲਿਖਿਆ ਹੋਵੇ ਆਈਪੀ ਵਰਜ਼ਨ 4, ਇਹ ਗੱਲ ਇੱਕੋ ਹੀ ਹੈ, ਠੀਕ ਹੈ। ਕਿਉਂਕਿ ਸਟਾਰਟਿੰਗ ਦੇ ਵਿੱਚ ਉਹਨੂੰ ਆਪਾਂ ਬਾਈ ਡਿਫਾਲਟ ਆਈਪੀ ਬੋਲਦੇ ਹਾਂ, ਆਈਪੀ ਵਰਜ਼ਨ 4 ਹੈਗਾ ਉਹਨੂੰ, ਉਹਦਾ ਦੂਜਾ ਨਾਮ ਕੀ ਹੈ? ਆਈਪੀ ਹੈ। ਤਾਂ ਬੱਚਿਆਂ ਨੂੰ ਕਨਫਿਊਜ਼ ਕਰਨ ਵਾਸਤੇ ਉਹ ਕਈ ਵਾਰ ਕੁਐਸਚਨ ਆ ਜਾਂਦਾ ਕਿ ਵਟ ਇਜ਼ ਦਾ, ਪੁੱਛ ਲੈਣਗੇ ਕਿ ਵਟ ਇਜ਼ ਦਾ ਲੈਂਥ ਆਫ ਦਾ ਆਈਪੀ ਐਡਰੈਸਿਸ, ਠੀਕ ਹੈ। ਤਾਂ ਆਈਪੀ ਐਡਰੈਸ ਦੀ ਲੈਂਥ ਕਿੰਨੀ ਹੁੰਦੀ ਹੈ? 32 ਬਿਟ। ਜਾਂ ਪੁੱਛ ਲੈਣਗੇ ਵਟ ਇਜ਼ ਦਾ ਲੈਂਥ ਆਫ ਦਾ ਆਈਪੀ ਵਰਜ਼ਨ 4, ਤਾਂ ਉਹਦਾ ਆਨਸਰ ਵੀ 32 ਬਿਟ ਆਊਗਾ। ਤਾਂ ਕਹਿਣ ਦਾ ਮਤਲਬ 32 ਬਿਟ ਲੌਂਗ ਹੁੰਦਾ ਹੈ, 32 ਬਿਟ ਤਾਂ ਲੌਂਗ ਹੁੰਦਾ ਹੀ ਹੁੰਦਾ ਹੈ, ਬਟ ਜਿਹੜਾ 32 ਬਿਟ ਲੌਂਗ ਹੁੰਦਾ ਰਾਜੇ ਚਾਰ ਭਾਗਾਂ ਦੇ ਵਿੱਚ ਡਿਵਾਈਡ ਹੁੰਦਾ, ਜਾਂ ਉਹਨੂੰ ਕਹਿ ਦਿੰਦੇ ਆ ਚਾਰ ਓਕਟੇਟ ਕਹਿ ਦਿੰਦੇ ਆ। ਜੇ ਆਪਾਂ ਟੈਕਨੀਕਲ ਭਾਸ਼ਾ ਸਮਝਣਾ ਹੋਵੇ ਤਾਂ ਰਾਜੇ ਆਪਾਂ ਨੂੰ ਕਹਿ ਦਾਂਗੇ ਓਕਟੇਟ, ਜਾਂ ਸਿੰਪਲ ਭਾਸ਼ਾ 'ਚ ਕਹਿਣਾ ਹੋਵੇ ਤਾਂ ਰਾਜੇ ਚਾਰ ਬਾਕਸ ਦੇ ਵਿੱਚ ਕੀ ਕਰ ਦਿੰਦੇ ਰਾਜੇ, ਇਹਨੂੰ ਡਿਵਾਈਡ ਕਰ ਦਿੰਦੇ ਆ। ਕਹਿਣ ਦਾ ਮਤਲਬ ਚਾਰ ਬਾਕਸ ਕੀ ਹੋ ਜਾਂਦੇ ਆ? ਡਿਵਾਈਡ ਕਰ ਦਿੰਦੇ ਆ। ਤੇ ਇਸ ਚਾਰ ਬਾਕਸ ਦੇ ਵਿੱਚ ਕੀ ਆ ਜੀ? 8-8 ਬਿਟ ਦੀ ਕੀ ਹੁੰਦੀ ਹੈ? ਲੈਂਥ ਹੁੰਦੀ ਹੈ। ਇਹਦੀ 8 ਬਿਟ ਹੁੰਦੀ ਹੈ, ਇਹਦੀ 8 ਹੋ ਗਈ, ਇਹਦੀ 8 ਹੋ ਗਈ, ਇਹਦੀ 8 ਹੋ ਗਈ। ਤਾਂ 8-8 ਬਿਟ ਦੇ ਚਾਰ ਹੋ ਗਏ, ਕਿੰਨੇ ਟੋਟਲ ਕਿੰਨੇ ਹੋ ਗਏ? 32 ਬਿਟ ਹੋ ਗਏ। ਕਿੰਨੇ ਹੋ ਗਏ? 32 ਬਿਟਸ ਦੇ ਹੋ ਗਏ। ਹੁਣ ਜਿਹੜੀ ਇਹ ਅਲੱਗ ਅਲੱਗ ਬਿਟਸ ਦੇ ਵਿੱਚ ਹੁੰਦੀਆਂ ਨੂੰ ਰਿਪ੍ਰੈਜੈਂਟ ਕਿਵੇਂ ਕਰਦੇ ਰਾਜੇ? ਡੋਟ ਦੇ ਨਾਲ ਕਰਦੇ ਆ। ਕਿਵੇਂ ਕਰਦੇ ਆ? ਡੋਟ ਦੇ ਨਾਲ ਡੈਸੀਮਲ ਰਿਪ੍ਰੈਜੈਂਟੇਸ਼ਨ ਹੁੰਦੀ ਹੈ ਜੀ, ਇਹਨੂੰ ਕਹਿ ਦਿੰਦੇ ਆ ਡੋਟਿਡ ਡੈਸੀਮਲ ਰਿਪ੍ਰੈਜੈਂਟੇਸ਼ਨ ਹੁੰਦੀ ਹੈ, ਠੀਕ ਹੈ। ਤਾਂ ਤੁਹਾਨੂੰ ਮੈਂ ਦੱਸੂਗਾ, ਚਲੋ ਫੋਰ ਐਗਜ਼ਾਮਪਲ ਤੁਹਾਨੂੰ ਮੈਂ ਲਿਖ ਦਵਾਂ ਇੱਥੇ ਇੱਕ ਆਈਪੀ ਐਡਰੈਸ ਲਿਖ ਰਿਹਾ ਮੈਂ 192.1.0.168, ਤਾਂ ਇੱਕ ਆਈਪੀ ਐਡਰੈਸ ਹੈ। ਤਾਂ ਕਹਿਣ ਦਾ ਮਤਲਬ ਕਿ ਇਹਨੂੰ ਆਪਾਂ ਡੈਸੀਮਲ ਨੰਬਰ ਦੇ ਵਿੱਚ ਲਿਖਦੇ ਹਾਂ ਵਿਦ ਦੀ ਹੈਲਪ ਆਫ ਡੋਟ ਡੋਟਿਡ ਡੈਸੀਮਲ, ਠੀਕ ਹੈ। ਡੋਟ ਆਪਰੇਟਰ ਯੂਜ ਕਰਦਾ ਵੀ ਇਹ ਸੈਪਰੇਟ ਹੈ, ਇਹ ਸੈਪਰੇਟ ਹੈ, ਇਹ ਸੈਪਰੇਟ ਹੈ, ਇਹ ਸੈਪਰੇਟ ਹੈ। ਤਾਂ ਇਹ ਅਲੱਗ ਅਲੱਗ ਸੈਪਰੇਟ ਆਪਣੇ ਕੋਲ ਕਿੰਨੇ? ਚਾਰ ਬਾਕਸ ਹੈ ਜਿਹਨੂੰ ਆਪਾਂ ਕੀ ਕਹਿ ਦਿੰਦੇ ਹਾਂ? ਓਕਟੇਟ ਕਹਿ ਦਿੰਦੇ ਹਾਂ, ਠੀਕ ਹੈ ਜੀ। ਤਾਂ ਪਹਿਲੀ ਗੱਲ ਸਮਝ ਆ ਗਈ, ਜਿਹੜਾ ਆਈਪੀ ਐਡਰੈਸ ਹੈਗਾ ਰਾਜੇ ਉਹ 32 ਬਿਟ ਲੌਂਗ ਹੈ। ਸੈਕਿੰਡ ਇਹ ਤੁਹਾਨੂੰ ਦੱਸਤਾ ਵੀ ਚਾਰ ਭਾਗਾਂ ਦੇ ਵਿੱਚ ਡਿਵਾਈਡ ਹੈਗਾ ਰਾਜੇ। ਇਹਨੂੰ ਸੈਪਰੇਟ ਕਿਵੇਂ ਕਰਦੇ? ਆਪਾਂ ਡੋਟ ਆਪਰੇਟਰ ਦੇ ਨਾਲ ਕਰਦੇ ਹਾਂ। ਹਰੇਕ ਦੇ ਵਿੱਚ ਕਿੰਨੀਆਂ ਬਿਟ ਹੁੰਦੀਆਂ ਨੇ? 8 ਬਿਟ ਹੁੰਦੀਆਂ ਨੇ, ਠੀਕ ਹੈ। ਤਾਂ 8 ਬਿਟ ਨੂੰ ਆਪਾਂ ਕੀ ਕਹਿ ਦਿੰਦੇ ਹਾਂ? 1 ਬਾਈਟ ਕਹਿ ਦਿੰਦੇ ਹਾਂ, ਜਾਂ ਫਿਰ ਆਪਾਂ ਕੀ ਕਹਿ ਦਾਂਗੇ? 1 ਓਕਟੈਟ ਕਹਿ ਦਾਂਗੇ, ਠੀਕ ਹੈ। ਤੁਹਾਨੂੰ ਮੈਂ ਦੱਸਤਾ, ਠੀਕ ਹੈ। ਤਾਂ ਇਹ ਚੀਜ਼ਾਂ ਹੁੰਦੀਆਂ, ਇਹ ਹੈਗਾ ਜੀ ਆਪਣਾ ਸਿਸਟਮ ਜਿਹਦੇ ਵਿੱਚ ਇਹਨੂੰ ਮਤਲਬ ਕਹਿ ਸਕਦੇ ਹਾਂ ਫਿਜ਼ੀਕਲ ਸਟਰਕਚਰ ਕਹਿ ਸਕਦੇ ਹਾਂ ਆਪਾਂ। ਕਿਹਦੀ ਹੈ? ਆਈਪੀ ਐਡਰੈਸ ਦੀ ਜਾਂ ਆਈਪੀ ਵਰਜ਼ਨ 4 ਦੀ। ਨੈਕਸਟ ਚੱਲਦੇ ਹਾਂ ਰਾਜੇ, ਜਿਹੜੀ ਹੁਣ ਮੇਨ ਚੀਜ਼ ਸਮਝਣ ਵਾਲੀ ਆ ਉਹ ਨੈਕਸਟ ਚੱਲਦੇ ਹਾਂ ਆਪਾਂ। ਇਹ ਪੰਜਾਬੀ ਦੇ ਵਿੱਚ ਲਿਖਿਆ ਗਿਆ ਰਾਜੇ, ਪੰਜਾਬੀ ਦੇ ਵਿੱਚ ਵੀ ਜ਼ਰੂਰ ਪੜ੍ਹ ਲਿਓ। ਹੁਣ ਅਗਲੀ ਗੱਲ, ਸਭ ਤੋਂ ਜਿਹੜੀ ਮੋਸਟ ਇੰਪੋਰਟੈਂਟ ਚੀਜ਼ ਹੈਗੀ ਹੈ ਉਹ ਇਹ ਚੀਜ਼ ਹੈਗੀ ਹੈ। ਅੱਛਾ, ਇੱਕ ਗੱਲ ਹੋਰ ਥੋੜ੍ਹੀ ਜਿਹੀ ਧਿਆਨ ਦੇ ਨਾਲ, ਮੈਂ ਵਿੱਚੋਂ ਟੋਕ ਰਿਹਾ, ਸੋਰੀ। ਜਦੋਂ ਵੀ ਇਹ ਟੌਪਿਕ ਕਰਨਾ ਰਾਜੇ, ਠੰਡੇ ਮਤੇ ਕਰਨਾ, ਠੰਡੇ ਮਨ ਨਾਲ ਕਰਨਾ, ਫਰੈਸ਼ ਮਾਇੰਡ ਦੇ ਨਾਲ ਕਰਨਾ, ਕਿਉਂਕਿ ਹੁਣ ਜਿੰਨੇ ਵੀ ਟੌਪਿਕ ਹੈਗੇ ਆ ਹਾਈ ਲੈਵਲ ਦੇ ਨੇ, ਇਹ ਬੜੇ ਕਨਫਿਊਜ਼ ਕਰਦੇ ਨੇ ਐਗਜ਼ਾਮ ਦੇ ਵਿੱਚ। ਪਰ ਤੁਸੀਂ ਕਨਫਿਊਜ਼ ਨਹੀਂ ਹੋਣਾ ਰਾਜੇ, ਤੁਸੀਂ ਇੱਥੇ ਪੈਸੇ ਲਾਏ ਆ ਤਾਂ ਤੁਸੀਂ ਇਹਦਾ ਪੂਰਾ ਬੈਨੀਫਿਟ ਲੈਣਾ ਪੈਸਿਆਂ ਦਾ, ਜੋ ਪੈਸੇ ਲਾਏ ਆ। ਪਲੀਜ਼ ਇਹਨੂੰ ਧਿਆਨ ਦੇ ਨਾਲ ਪੜ੍ਹਨਾ, ਵਾਰ ਵਾਰ ਰਿਪੀਟ ਕਰ ਲੈਣਾ ਇਹਨੂੰ। ਹੁਣ ਜਿਹੜਾ ਆਈਪੀ ਐਡਰੈਸਿਸ ਹੈਗੇ ਰਾਜੇ, ਉਹ ਚਾਰ ਕਲਾਸਿਸ, ਪੰਜ ਕਲਾਸਿਸ ਦੇ ਵਿੱਚ ਡਿਵਾਈਡ ਕੀਤੇ ਗਏ ਆ, ਏ ਬੀ ਸੀ ਡੀ ਤੇ ਈ। ਬਟ ਇਹਦੇ ਵਿੱਚ ਆਪਾਂ ਸਿਰਫ 3 ਆਪਣੀਆਂ ਕੀ ਹੈ ਆਪਾਂ ਯੂਜ਼ ਕਰ ਸਕਦੇ ਹਾਂ, ਆਪਣੇ ਜਿਹੜੇ ਯੂਜ਼ਰ ਕਹਿ ਲਓ, ਆਰਗੇਨਾਈਜੇਸ਼ਨ ਕਹਿ ਲਓ, ਕੁਝ ਵੀ ਕਹਿ ਲਓ, ਹਨਾ। ਸਿਰਫ ਆਪਾਂ 3 ਕਲਾਸਿਸ ਵਰਤ ਸਕਦੇ ਹਾਂ। ਡੀ ਤੇ ਈ ਰਿਜ਼ਰਵ ਨੇ, ਉਹ ਕਾਹਦੇ ਵਾਸਤੇ ਰਿਜ਼ਰਵ ਨੇ ਇਹ ਪੁੱਛਿਆ ਜਾਂਦਾ ਹੁੰਦਾ, ਡੀ ਕਾਹਦੇ ਵਾਸਤੇ ਰਿਜ਼ਰਵ ਹੈ, ਈ ਕਾਹਦੇ ਵਾਸਤੇ ਰਿਜ਼ਰਵ ਹੈ, ਉਹ ਅੱਗੇ ਜਾ ਕੇ ਦੱਸੂਗਾ ਤੁਹਾਨੂੰ ਮੈਂ। ਹੁਣ ਕਹਿੰਦਾ ਵੀ ਹਰੇਕ ਕਲਾਸ ਦੀ ਕੀ ਆਪਣੀ ਆਪਣੀ ਰੇਂਜ ਹੈ। ਹੁਣ ਦੇਖੋ, ਮੈਂ ਜਿਵੇਂ ਤੁਹਾਨੂੰ ਇੱਥੇ ਲਿਖਤਾ, ਹੁਣ ਮੈਂ ਇੱਥੇ ਲਿਖ ਰਿਹਾ ਅੱਗੇ 64.0.1.8, ਇੱਕ ਮੈਂ ਲਿਖਤਾ 192.1.0.698। ਹੁਣ ਤੁਸੀਂ ਕਿਵੇਂ ਦੱਸੋਗੇ ਵੀ ਇਹ ਕਲਾਸ ਏ ਦਾ ਆਈਪੀ ਐਡਰੈਸ ਹੈ, ਇਹ ਕਲਾਸ ਬੀ ਦਾ ਜਾਂ ਕਲਾਸ ਸੀ ਦਾ? ਤਾਂ ਉਹ ਰੇਂਜ ਤੋਂ ਪਤਾ ਲੱਗਦਾ ਹੁੰਦਾ ਰਾਜੇ। ਜਦੋਂ ਤੁਹਾਨੂੰ ਮੈਂ ਰੇਂਜ ਕਰਾਤੀ, ਤੁਸੀਂ ਈਜ਼ੀਲੀ ਦੱਸ ਦੋਗੇ ਵੀ ਇਹ ਕਲਾਸ ਏ ਦਾ, ਆਹ ਕਲਾਸ ਸੀ ਦਾ। ਕਿਵੇਂ ਦੱਸੋਗੇ? ਰੇਂਜ ਤੋਂ ਦੱਸੋਗੇ। ਤਾਂ ਰੇਂਜ
ਵੀ ਆ ਲਿਖੋ 0 ਤੋਂ ਲੈ ਕੇ 126 128 ਤੇ 191 192 ਤੇ 223 ਰੱਟੇ ਮਰਵਾ ਦਿੰਦੇ ਆ ਟੀਚਰ ਰੱਟੇ ਨਹੀਂ ਮਾਰਨੇ ਆਪਾਂ ਆਪਾਂ ਦੇਖਣਾ ਵੀ ਐਕਚੁਅਲੀ ਵਿੱਚ ਕਿਉਂ 0 ਤੇ 126 ਹੈ ਕਿਉਂ 128 ਤੇ 191 ਹੈ ਇਹਦਾ ਕਾਰਨ ਕੀ ਹੈ ਆਪਾਂ ਇਹਦਾ ਕਾਰਨ ਜਾਣਨਾ ਕਿਉਂਕਿ ਆਪਾਂ ਆਪਣੀ ਨੌਲੇਜ ਵੀ ਕੀ ਕਰਨੀ ਹੈ ਗੇਨ ਕਰਨੀ ਹੈ ਨਾ ਕੱਲ ਨੂੰ ਮੰਨ ਲਓ ਆਪਾਂ ਨੂੰ ਕੋਈ ਜ਼ਰੂਰਤ ਪੈਂਦੀ ਆ ਆਪਾਂ ਉਹਨੂੰ ਸਮਝਾ ਸਕੀਏ ਤਾਂ ਚਲੋ ਜੀ ਆਪਾਂ ਇਹਦੇ ਵਿੱਚ ਅੱਗੇ ਵਧਦੇ ਹਾਂ ਹੁਣ ਕਹਿੰਦਾ द वैल्यू ऑफ द फर्स्ट ऑक्टेट डिटरमाइन द क्लास चलो ये मैं थोड़ा जो हम करवाऊंगा मतलब कि जो मैं आहा इंटरनल सिस्टम करवाऊंगा थोड़ा समझ आ जाऊगी तो पहले आप गल करते हैं जी ये देखो कहिंदा जी आईपी ड्रेसिज फ्रॉम द फर्स्ट थ्री क्लासिज ए बी एंड सी कैन बी यूज फॉर द होस्ट एड्रेसिज होस्ट कौन होंगे राजे यूजर तो आप सिर्फ तीन क्लासिज यूज कर सकते हैं कि ए बी ते सी ठीक है जी जिहड़ियां क्लास डी है यह है जी मल्टीकास्ट वास्ते ते ई है एक्सपैरिमेंटल परपस वास्ते एक्सपैरिमेंटल परपस कह लो या मिलिट्री परपस कह लो तो यह डिफेंस वास्ते रिजर्व की गई है डी जिवें मान लो कि मान लो हम ग्लोबल वार्मिंग है ग्लोबल वार्मिंग के उपर कोई मतलब डिस्कशन होनी है पूरे वर्ल्ड के उन्होंने क्लास डी दी जाऊगी तो कहने का मतलब यह कुछ इंटरनेशनल लैवल के उपर कोई डिस्कशन होंगी है या स्पैशल कोई ग्रुप बनता है जिवें मान लो G8 है G7 ग्रुप हैगा ठीक है जी तो ऐ कह लो जो आई एल ओ हैगी है तो मान लो वो कोई डिस्कशन होनी है तो वो वास्ते रिजर्व रखा गया तो क्लास डी मल्टीकास्ट वास्ते तो क्लास ई एक्सपैरिमेंटल परपज कह लो रिसर्च परपज कह लो वास्ते की है फिक्स है तो चलो जी तीन क्लासा पढ़निया तीन क्लासों तो अपना क्वेश्चन आते होंगे डी तो ई तो सिंपल ये क्वेश्चन आता होंगे भी डी कहदे वास्ते रिजर्व है तो ई कहदे वास्ते रिजर्व है तुम्हें मैं दसता डी तो ई के बारे चलो जी आप हम गल करते हैं नैक्सट हम लिखा की गया राजे कहिंदा The system of the IP dresses classes was developed for the purpose of the internet IP dressing assignment. चलो छोड़ो इतना मैं दसता भी जो IANA है ये अथॉरिटी जी है ये IP dresses की करती है अपन साइन करती है तो जो क्लासिज होंगे ने राजे मतलब कि नैटवर्क साइज के उपर बेस्ड ने मतलब जितने नैटवर्क साइज बड़ा होगा उत्थे कड़ी क्लास यूज होगी जितने छोटा उत्थे होर क्लास यूज होगी तो चलो जी आप गल करते हैं हम देखो जो कोई लार्ज नैटवर्क राजे उत्थे क्लास ए यूज होंगी है जिम्मे हम अपने लोकल होंगे जिम्मे मान लो कोई कॉलेज है छोटा जहा जब कोई मैं बिजनेस खोल लिया उसे क्लास सी यूज होती है क्यों होती है यदा भी एक कारण है ये आप दसांगे जो आप करावे तो चलो हम आप करते हैं ध्यान दे हूँ गल करते हैं जी आप पढ़निया ने इतने तीन क्लासा पढ़निया ने क्लास ए बी ते सी हम थोड़े समझने वाला काम आ गया मेन हम जी क्लास ए है राजे जी रेंज हैगी रेंज की गल कर रहे हैं एक तो रेंज पता होनी चाहिए आप एक सबनेट मास्क पता होना चाहिए ठीक है यह दो चीजा पुछता बस पेपर के ज्यादातर यही दो चीजा मोस्ट इंपोर्टेंट ने यह दो चीजा पुछता थानू ठीक है यह हम किमें बनया एक्चुअल रेंज का तो इन्नी आती है यह सबनेट मास्क की होंगे का तो यह आप यूज करते हैं यह सब कुछ थोड़ा मैं दसूंगा तो चलो आप स्टार्ट करते हैं राजे क्लास ए तो स्टार्ट करा हम देखो क्लास के दे चीजा होंगे ठीक है हम क्लास मान लो हम थोड़ा मैं इस तरह कह सकता हम जो थोड़ा मैं पंजाबी समझा हो मान लो एक रूम है एक अपनी क्लास है ना क्लासरूम है हम क्लास के टीचर है बाकी सारे की ने स्टूडेंट ने बाकी सारे की ने स्टूडेंट बैठे ने तो कहने का मतलब एक ही क्लास के होगा एक टीचर होगा बाकी सारे की होंगे मल्टीपल स्टूडेंट होंगे उवें राजे क्लास जिम्मे हम आप चार भागों वंडिया देखो पहला पहला ऑक्टेट जोड़ा है वह 8 बिट का दूजा भी 8 बिट का तीजा भी 8 बिट का चौथा भी 8 बिट का हूँ जो मैं कल क्लास ए की गल करा राजे क्लास ए के जो पहला ऑक्टेट हैगा वह फिक्स करता कि नैटवर्क वास्ते तो बाकी जो तीन है वह कि वास्ते है होस्ट वास्ते तो कहने का मतलब यह तिने कि वास्ते है यूजर वास्ते है लेकिन आ नैटवर्क वास्ते ये होस्ट नहीं आ सकता गा हूँ वह कारण की है का तो नहीं आ सकता गा वो आप समझाने डिटेल के चलते हैं जी आप क्लास ए के उपर गल करते हैं समझ लियो ध्यान के पहला मैं करदा जी यू चार ऑक्टेट के कर दिना राजे डिवाइड कर दिना मान लो एक है जी क्लास ए के हो गया जी अपने को 8 बिट का हो गया है ना 8 बिट का मैं सिंपल 8 लिखूंगा राजे समझ जो 8 बिट का हो गया ठीक है यह भी 8 बिट का हो गया यह भी 8 बिट का हो गया यह भी 8 बिट का हो गया है ना आप हम आईपी की गल कर रहे हैं तो आईपी टोटल किन्ने होंगे 32 बिट्स का होंगे तो आईपी की गल कर लो या आईपी 6 4 की गल कर लो एक गल एक ही है ठीक है वर्जन 4 की गल कर लो हम 8 8 बिट का हो गया राजे 8 बिट का मतलब की है राजे अपने को 8 बिट्स फिक्स हो गई जो मैं इतने बनाना हो देखो 1 बिट 2 बिट 3 बिट 4 बिट 5 बिट 6 बिट 7 बिट 8 बिट इवें राजे ये 8 बिट है 1 2 3 4 5 6 7 8 ये भी 1 2 3 4 5 6 7 8 सो आउन ठीक है तो कहने का मतलब हरेक बॉक्स के कितनी बिट आएंगी 8 8 बिट आएंगी ठीक है हुण जिहड़ा क्लास ए की कहती है राजे क्लास ए आए कहती है भी जिहड़ा पहला जिहड़ा हैगा ये नैटवर्क वास्ते की करता फिक्स करता हुण नैटवर्क वास्ते फिक्स करता कहने का मतलब हुण मैं कह दवां सपोज मैं तुहानू कह दिंदा कि मैं अपना एक बिजनेस खोल लिया पॉजिटिव बाई पंजाब एक मैं इंस्टीट्यूट खोल लिया उत्थे मैं एक नैटवर्क बनाया
ਤਾਂ ਪੋਜ਼ਿਟਿਵ ਬਾਈ ਪੰਜਾਬ ਦਾ ਜਦੋਂ ਮੈਂ ਨੈਟਵਰਕ ਬਣਾਉਂਗਾ ਤਾਂ ਪਤਾ ਕਿਵੇਂ ਲੱਗੂਗਾ ਵੀ ਉਹ ਨੈਟਵਰਕ ਪੋਜ਼ਿਟਿਵ ਬਾਈ ਪੰਜਾਬ ਦਾ ਹੈ? ਉਹ ਮੈਨੂੰ ਪਹਿਲੀਆਂ 8 ਬਿਟ ਦੇ ਵਿੱਚੋਂ ਪਤਾ ਲੱਗੂਗਾ, ਠੀਕ ਹੈ। ਹੁਣ ਪੋਜ਼ਿਟਿਵ ਬਾਈ ਪੰਜਾਬ ਦੇ ਵਿੱਚ ਮੰਨ ਲਓ 10 ਸਟੂਡੈਂਟ ਹੈ, ਤਾਂ 10 ਸਟੂਡੈਂਟ ਨੇ ਕੀ ਕਰਨਾ ਆਪਸ ਵਿੱਚ ਕੀ ਕਰਨਾ ਰਾਜੇ, ਅਟੈਚ ਨੇ ਉਹ ਨੈਟਵਰਕ ਦੇ ਥਰੂ, ਮਤਲਬ 10 ਸਟੂਡੈਂਟ ਜਿਹੜੇ ਹੈਗੇ ਆ ਉਹ ਜਿਹੜੇ 10 ਸਟੂਡੈਂਟ ਹੈਗੇ ਰਾਜੇ, ਉਹਨਾਂ ਨੂੰ ਜਿਹੜੇ ਐਡਰੈਸਸ ਮਿਲਣਗੇ ਕਿੱਥੋਂ ਮਿਲਣਗੇ? ਆ ਲਾਸਟ ਵਾਲੀਆਂ 3 ਤੋਂ ਮਿਲਣਗੇ। ਗੱਲ ਸਮਝ ਆ ਗਈ? ਪਹਿਲਾ ਜਿਹੜਾ ਆਕਟੇਟ ਹੈਗਾ ਰਾਜੇ ਉਹ ਫਿਕਸ ਹੈ, ਕਿਹਦੇ ਵਾਸਤੇ? ਨੈਟਵਰਕ ਵਾਸਤੇ। ਬਾਕੀ ਜਿਹੜੇ 3 ਹੈਗੇ ਰਾਜੇ ਕਿਹਦੇ ਵਾਸਤੇ? ਆ ਹੋਸਟ ਵਾਸਤੇ, ਜਿਹੜੀ ਚੀਜ਼ ਮੈਂ ਤੁਹਾਨੂੰ ਆ ਦੱਸ ਰਿਹਾ ਸੀਗਾ, ਆ ਨੈਟਵਰਕ ਵਾਸਤੇ, ਆ ਹੋਸਟ ਵਾਸਤੇ। ਤਾਂ ਗੱਲ ਸਮਝ ਆ ਗਈ? ਹੁਣ ਆਪਾਂ ਚਲੋ ਹੋਸਟ ਦੀ ਗੱਲ ਬਾਅਦ ਚ ਕਰਾਂਗੇ, ਫਿਲਹਾਲ ਅੱਧੀ ਘੜੀ ਆਪਾਂ ਪਹਿਲਾਂ ਜਿਹੜੀ ਗੱਲ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਜਿਹੜਾ ਹੁਣ ਦੂਜਾ ਮੋਸਟ ਇੰਪੋਰਟੈਂਟ ਪੁਆਇੰਟ ਹੈ, ਪਹਿਲਾ ਪੁਆਇੰਟ ਤੁਹਾਨੂੰ ਮੈਂ ਦੱਸਤਾ ਵੀ ਚਾਰ ਚਾਰ ਭਾਗਾਂ ਦੇ ਵਿੱਚ ਡਿਵਾਈਡ ਹੁੰਦੇ ਆ। ਦੂਜਾ ਮੈਂ ਦੱਸਤਾ ਪਹਿਲਾ ਨੈਟਵਰਕ ਵਾਸਤੇ ਆ, ਬਾਕੀ ਸਾਰਾ ਕਿਹਦੇ ਵਾਸਤੇ ਆ? ਹੋਸਟ ਵਾਸਤੇ ਆ। ਇਹ ਚੀਜ਼ ਸਮਝ ਆ ਗਈ? ਹੁਣ ਜਿਹੜੀ ਇਹਦੇ ਵਿੱਚ ਵੀ ਹੁਣ ਦੇਖੋ, ਹੁਣ ਦੇਖੋ ਮਤਲਬ ਕਿ ਜੇ ਮੈਂ ਗੱਲ ਕਰਾਂ ਦੁਨੀਆ ਦੇ ਵਿੱਚ ਕਿੰਨੇ ਅਰਬਾਂ ਖਰਬਾਂ ਯੂਜ਼ਰ ਨੇ, ਹੁਣ ਆਪਾਂ ਨੂੰ ਕਿਵੇਂ ਪਤਾ ਚੱਲੂਗਾ ਵੀ ਉਹ ਕਲਾਸ ਏ ਯੂਜ਼ ਕਰ ਰਹੇ ਆ ਕਿ ਕਲਾਸ ਬੀ ਕਰ ਰਹੇ ਆ ਕਿ ਕਲਾਸ ਸੀ ਕਰ ਰਹੇ ਆ, ਹਨਾ? ਆਪਾਂ ਨੂੰ ਕਿਵੇਂ ਪਤਾ ਲੱਗੂਗਾ? ਤਾਂ ਆਪਾਂ ਨੂੰ ਉਹ ਚੀਜ਼ ਪਤਾ ਲੱਗੂਗੀ ਰੇਂਜ ਤੋਂ। ਬਟ ਇੰਟਰਨਲੀ ਜੇ ਮੈਂ ਬੈਕਐਂਡ ਤੇ ਗੱਲ ਕਰਾਂ ਤਾਂ ਕਿਵੇਂ ਪਤਾ ਲੱਗੂਗੀ ਰਾਜੇ? ਉਹ ਆਪਣੀ ਬਿਟ ਤੋਂ ਪਤਾ ਲੱਗੂਗੀ। ਹੁਣ ਕਲਾਸ ਏ ਦੀ ਗੱਲ ਕਰੀਏ ਤਾਂ ਕਲਾਸ ਏ ਦਾ ਨੈਟਵਰਕ ਕਿਹੜਾ ਹੈਗਾ ਰਾਜੇ? ਆਹ ਵਾਲਾ, ਠੀਕ ਹੈ। ਸਿਰਫ ਆਹ ਵਾਲਾ ਨੈਟਵਰਕ ਹੈ ਜਿਹਦੇ ਵਿੱਚ ਆਪਾਂ 8 ਬਿਟ ਯੂਜ਼ ਕਰਦੇ ਆ। ਤਾਂ ਉਸ 8 ਬਿਟ ਦੇ ਵਿੱਚ ਉਹਨਾਂ ਨੇ ਕੀ ਕਰਤਾ, ਜਿਹੜੀ ਪਹਿਲੀ ਬਿਟ ਹੈਗੀ ਰਾਜੇ ਉਹਨੂੰ ਫਿਕਸ ਕਰਤਾ। ਤਾਂ ਫਿਕਸ ਕਰਕੇ ਉਹਨੂੰ ਕੀ ਕਰਤਾ? 0 ਕਰਤਾ। ਇਹਨੂੰ ਆਪਾਂ ਹਿਲਾ ਨਹੀਂ ਸਕਦੇ, ਇਹਨੂੰ ਆਪਾਂ 1 ਨਹੀਂ ਕਰ ਸਕਦੇ। ਇਹਨੂੰ ਕੀ ਫਿਕਸ ਕਰਤਾ? 0 ਫਿਕਸ ਕਰਤਾ। ਇਹਨੂੰ ਆਪਾਂ ਕੀ, ਇਹਨੂੰ ਕੀ ਬੋਲਦੇ ਆ ਆਪਾਂ? ਫ੍ਰੀ ਫਿਕਸ ਬੋਲਦੇ ਆ। ਕੀ ਬੋਲਦੇ ਆ ਰਾਜੇ? ਫ੍ਰੀ ਫਿਕਸ। ਤਾਂ 3 ਚੀਜ਼ਾਂ ਗੱਲ ਸਮਝ ਆ ਗਈਆਂ। ਪਹਿਲੀ ਗੱਲ ਤਾਂ ਇਹ ਕਿ ਜਿਹੜਾ 32 ਬਿਟ ਆ ਉਹਨੂੰ 8-8 ਬਿਟ ਦੇ ਵਿੱਚ ਕੀ ਕਰਤਾ, ਮੈਂ ਡਿਵਾਈਡ ਕਰਤਾ ਚਾਰ ਭਾਗਾਂ ਦੇ ਵਿੱਚ। ਜਿਹੜਾ ਪਹਿਲਾ ਹੈਗਾ, ਪਹਿਲਾ ਆਕਟੇਟ ਹੈਗਾ ਉਹ ਕਿਹਦੇ ਵਾਸਤੇ? ਨੈਟਵਰਕ ਵਾਸਤੇ। ਬਾਕੀ ਸਾਰੇ ਕਿਹਦੇ ਵਾਸਤੇ? ਹੋਸਟ ਵਾਸਤੇ। ਹੁਣ ਨੈਟਵਰਕ ਦੇ ਵਿੱਚ ਜਿਹੜੀ ਪਹਿਲੀ ਬਿਟ ਹੈਗੀ ਰਾਜੇ ਉਹ ਫਿਕਸ ਕੀਤੀ ਕਿਹਦੇ ਵਾਸਤੇ? ਇਹ ਡਿਫਰੈਂਸ਼ੀਏਟ ਕਰਨ ਵਾਸਤੇ ਕਿ ਉਹ ਕਲਾਸ ਏ ਹੈ, ਬੀ ਹੈ ਕਿ ਸੀ ਹੈ। ਤਾਂ ਕਲਾਸ ਏ ਦੇ ਵਿੱਚ ਜਿਹੜੀ ਪਹਿਲੀ ਬਿਟ ਹੁੰਦੀ ਰਾਜੇ ਉਹ ਫਿਕਸ ਹੁੰਦੀ ਹੈ 0। ਯਾਦ ਰੱਖਣਾ ਇਹ ਕੁਐਸਚਨ ਆਉਂਦਾ ਹੁੰਦਾ ਹੈ ਕਿ ਕਲਾਸ ਏ ਦੇ ਵਿੱਚ ਪਹਿਲੀ ਬਿਟ 1 ਹੁੰਦੀ ਹੈ ਕਿ 0 ਹੁੰਦੀ ਹੈ? ਰਾਜੇ ਉਹ 0 ਹੁੰਦੀ ਹੈ। ਤਾਂ ਇਹ ਮੈਂ ਅੱਗੇ ਤੁਹਾਨੂੰ ਮੈਂ ਦੇਖੋ ਆ ਬਣਾਇਆ ਵੀ ਹੋਇਆ ਤੁਹਾਡੇ ਵਾਸਤੇ। ਸ਼ਾਇਦ ਮੈਂ ਅੱਗੇ ਆ ਦੇਖੋ, ਕਲਾਸ ਏ ਦੇ ਵਿੱਚ ਪਹਿਲੀ ਬਿਟ ਕੀ ਹੁੰਦੀ ਹੈ ਰਾਜੇ? 0 ਫਿਕਸ ਹੁੰਦੀ ਹੈ, ਠੀਕ ਹੈ। ਇਹਦਾ ਕਾਰਨ ਕੀ ਹੈ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਾਰਨ ਇਹ ਹੈ ਕਿ ਕਲਾਸ ਏ ਬੀ ਸੀ ਤੇ ਇਹ ਵਿੱਚ ਡਿਫਰੈਂਸ਼ੀਏਟ ਕਰਨ ਵਾਸਤੇ ਇਹ ਫਿਕਸ ਕੀਤੀ ਜਾਂਦੀ ਹੈ। ਤਾਂ ਪਹਿਲੀ ਗੱਲ ਸਮਝ ਆ ਗਈ ਹੈ। ਹੁਣ ਆਪਾਂ ਸ਼ੁਰੂ ਕਰਦੇ ਹਾਂ ਇੱਥੋਂ ਕਹਾਣੀ। ਹੁਣ ਕਹਾਣੀ ਸ਼ੁਰੂ ਕਰਦੇ ਹਾਂ, ਇਹਨੂੰ ਆਪਾਂ ਕੀ ਬੋਲਦੇ ਹਾਂ ਰਾਜੇ? ਫ੍ਰੀ ਫਿਕਸ ਬੋਲਦੇ ਹਾਂ ਜਿਹੜੀ ਪਹਿਲੀ ਫਿਕਸ ਕੀਤੀ ਹੈ। ਤਾਂ ਮਤਲਬ ਇੱਕ ਤਾਂ ਫਿਕਸ ਹੋ ਗਈ, ਬੱਚਿਆਂ ਕਿੰਨੀਆਂ ਆਪਣੇ ਕੋਲ 7 ਵੱਜ ਗਈਆਂ, ਹਨਾ? ਟੋਟਲ 8 ਬਿਟ ਸੀ ਨਾ, ਕਿੰਨੀਆਂ ਬਿਟ ਵੱਜ ਗਈਆਂ ਹੁਣ? 1 2 3 4 5 6 7। ਤਾਂ 7 ਬਿਟ ਇਹ ਵੱਜ ਗਈਆਂ, ਇਹ ਟੋਟਲ 8 ਵੱਜ ਗਈਆਂ ਆਪਣੇ ਕੋਲ, ਇਹ ਵੀ 8 ਵੱਜ ਗਈਆਂ, ਇਹ ਵੀ 8 ਵੱਜ ਗਈਆਂ। ਤਾਂ ਇਹ ਫਲੈਕਸੀਬਲ ਨੇ, ਆਪਾਂ ਕੁਝ ਵੀ ਬਣਾ ਸਕਦੇ ਹਾਂ ਇਹਦੇ ਵਿੱਚੋਂ। 7 ਫਲੈਕਸੀਬਲ ਨੇ ਲੇਕਿਨ ਜਿਹੜੀ ਪਹਿਲੀ ਉਹ ਫਿਕਸ ਹੈ। ਤਾਂ ਹੁਣ ਟੋਟਲ ਰੇਂਜ ਜਿਹੜੀ, ਹੁਣ ਜਿਹੜੀ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਰੇਂਜ ਇਹਦੀ ਜਿਹੜੀ ਹੈਗੀ ਹੈ, ਜਿਹੜੀ ਤੁਹਾਨੂੰ ਮੈਂ ਸਟਾਰਟਿੰਗ 'ਚ ਦੱਸ ਰਿਹਾ ਸੀਗਾ ਰੇਂਜ ਜਿਹੜੀ ਹੈਗੀ ਹੈ 0 ਤੋਂ ਲੈ ਕੇ ਕਿੰਨੀ ਹੈ? 127। ਉਹ ਕਿਵੇਂ ਬਣੀ ਹੈ ਉਹ ਤੁਹਾਨੂੰ ਦੱਸ ਰਿਹਾ। ਹੁਣ ਮੰਨ ਲਓ ਕਹਿੰਦਾ ਜੀ ਪਹਿਲੀ ਦਾ ਫਿਕਸ ਹੈ ਆਪਣੇ ਕੋਲ 0, ਪਹਿਲੀ ਫਿਕਸ ਹੈ। ਜਿਹੜੀਆਂ ਬਾਕੀ ਜਿਹੜੀਆਂ ਰਹਿੰਦੀਆਂ ਹੋਈਆਂ ਰਾਜੇ, ਜੇ ਮੰਨ ਲਓ ਜਿਹੜੀਆਂ ਬਾਕੀ 7 ਬੱਚੀਆਂ ਨੇ, ਹੋ ਸਕਦਾ ਪਹਿਲਾ ਕੰਬੀਨੇਸ਼ਨ ਕੀ ਹੋ ਸਕਦਾ ਕਿ ਸਾਰੀਆਂ 0 ਹੋਣ। 1 2 3 4 5 6 7 ਸਾਰੀਆਂ 0 ਹੋ ਗਈਆਂ। ਹੁਣ ਜੇ ਮੈਂ ਅਗਲੀ ਗੱਲ ਕਰਾਂ, ਇਹ ਤਾਂ ਫਿਕਸ ਹੈ, ਅਗਲੀਆਂ ਹੋ ਸਕਦੀਆਂ ਵੀ ਸਾਰੀਆਂ 0 ਹੋਣ। ਇਹ ਵੀ 0 ਹੋਵੇ, ਇਹ ਵੀ 0 ਹੋਵੇ, ਇਹ ਵੀ 0 ਹੋਵੇ, ਇਹ ਵੀ 0, ਇਹ ਵੀ 0, ਇਹ 1 ਹੋਵੇ। ਹੋ ਸਕਦਾ ਅਗਲੀ ਫਿਰ 0, ਇਹ ਤਾਂ ਫਿਕਸ ਹੀ ਹੈ, ਆ ਵੀ 0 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 ਹੈ, ਇਹ 1 ਹੈ, ਇਹ 0 ਹੈ। ਤਾਂ ਜੇ ਮੈਂ ਇਹਨੂੰ ਹੁਣ ਜੇ ਮੈਂ ਗੱਲ ਕਰਾਂ, ਜੇ ਮੈਨੂੰ ਡੈਸੀਮਲ ਦੇ ਵਿੱਚ ਲਿਖਣਾ ਹੋਵੇ ਤਾਂ 0 ਦਾ ਮਤਲਬ ਕੀ ਹੁੰਦਾ? 0 ਹੀ ਹੁੰਦਾ ਡੈਸੀਮਲ ਦੇ ਵਿੱਚ। ਤਾਂ 1 ਦਾ ਮਤਲਬ ਕੀ ਹੁੰਦਾ? 1 ਹੀ ਹੁੰਦਾ। ਹੁਣ ਆ ਕੀ ਹੋ ਗਿਆ? 1 0, 1 0 ਨੂੰ ਆਪਾਂ 2 ਲਿਖਦੇ ਹਾਂ, ਪਤਾ ਨਾ 1 0 ਨੂੰ 2 ਲਿਖਦੇ ਹਾਂ, ਕਿਵੇਂ ਲਿਖਦੇ ਹਾਂ 1 0 ਨੂੰ 2? ਜਿਵੇਂ ਮੰਨ ਲਓ 1 0 ਇਹ ਬਾਈਨਰੀ ਦੇ ਵਿੱਚ ਲਿਖਿਆ ਗਿਆ, ਤਾਂ ਇਹਨੂੰ ਅਗਰ ਡੈਸੀਮਲ 'ਚ ਲਿਖਣਾ ਕਿਵੇਂ ਲਿਖਦੇ ਹਾਂ ਆਪਾਂ? 2 ਦੀ ਪਾਵਰ 0, 2 ਦੀ ਪਾਵਰ 1। ਤਾਂ 0 ਨਾਲ ਕਿਸੇ ਚੀਜ਼ ਨੂੰ ਮਲਟੀਪਲਾਈ ਕਰਾਂਗੇ ਤਾਂ 0 ਹੀ ਹੋ ਜਾਊਗੀ, ਪਲੱਸ 2 ਦੀ ਪਾਵਰ 1 ਕੀ ਹੋ ਗਿਆ? 2। ਤਾਂ ਕੀ ਹੋ ਗਿਆ? 2। ਤਾਂ 2 ਨੂੰ ਆਪਾਂ ਕਿਵੇਂ ਲਿਖਦੇ ਹਾਂ? 1 0। ਤਾਂ ਇਸ ਤਰ੍ਹਾਂ ਆਪਾਂ ਅੱਗੇ 3 ਲਿਖਣਾ, 4 ਲਿਖਣਾ। ਤਾਂ ਮੈਕਸੀਮਮ ਜੇ ਕੰਬੀਨੇਸ਼ਨ ਬਣਗੇ ਉਹ ਲਾਸਟ ਦੇ ਵਿੱਚ ਕੀ ਕੰਬੀਨੇਸ਼ਨ ਬਣ ਸਕਦਾ ਰਾਜੇ? 0, ਸਾਰੇ 1 ਹੋ ਸਕਦੇ ਆ, 1 2 3 4 5 6 7। ਤਾਂ ਸਾਰੇ 1 1 ਹੋ ਸਕਦੇ ਆ, ਠੀਕ ਹੈ। ਤਾਂ ਇਸ ਤਰ੍ਹਾਂ ਕੰਬੀਨੇਸ਼ਨ ਬਣ ਜਾਣਗੇ। ਤਾਂ ਮਤਲਬ ਕਿ ਜਿਹੜਾ ਇੱਕ ਕੰਬੀਨੇਸ਼ਨ ਕੀ ਆ? ਸਾਰੇ 0 ਤੇ ਲਾਸਟ ਦੇ ਵਿੱਚ ਕੀ ਆ? ਸਾਰੇ 1, ਠੀਕ ਹੈ। ਜਿਹੜੇ ਸਾਰੇ 1 ਹੈਗੇ ਰਾਜੇ, ਅਗਰ ਤੁਸੀਂ ਇਹਨੂੰ ਕਨਵਰਟ ਕਰੋਗੇ ਬਾਈਨਰੀ ਡੈਸੀਮਲ ਦੇ ਵਿੱਚ, ਕੀ ਬਣੂਗਾ? 127 ਬਣੂਗਾ। ਜੇ ਤੁਸੀਂ ਕਰਨਾ ਚਾਹੁੰਦੇ ਤਾਂ ਕਰ ਵੀ ਸਕਦੇ ਆ ਰਾਜੇ। ਆ ਦੇਖੋ ਤੁਹਾਨੂੰ ਮੈਂ, ਚਲੋ ਆ ਦੇਖੋ ਕਰਕੇ ਦਿਖਾ ਦਿੰਦਾ। 2 ਦੀ ਪਾਵਰ 0, 2 ਦੀ ਪਾਵਰ 1, 2 ਦੀ ਪਾਵਰ 2, 2 ਦੀ ਪਾਵਰ 3, 2 ਦੀ ਪਾਵਰ 4, 2 ਦੀ ਪਾਵਰ 5, 2 ਦੀ ਪਾਵਰ 6 ਕਰਕੇ ਦੇਖ ਲਿਓ। ਹੁਣ 2 ਦੀ ਪਾਵਰ 0 ਕਿੰਨਾ ਹੁੰਦਾ ਰਾਜੇ? 1 ਹੁੰਦਾ। ਇਹ 2 ਹੁੰਦਾ, 2 2 4 ਹੋ ਗਿਆ, 2 2 4 2 8 ਹੋ ਗਿਆ, ਠੀਕ ਹੈ। 2 2 4 2 8 2 16 ਹੋ ਗਿਆ, ਇਹ 32 ਹੋ ਗਿਆ, ਠੀਕ ਹੈ ਜੀ, ਠੀਕ ਹੈ, ਇਹ 64 ਹੋ ਗਿਆ। ਤਾਂ ਇਹਨੂੰ ਜਦੋਂ
ठीक है जी। एक ही आ गई राजी ऐसी रेंज आ गई, यही चीज लिखी गई है थोड़े सामने रेंज वाली, आ देखो तो थोड़े सामने मैं दसता थोड़ा भी एक्चुअल रेंज बनी किमें आ, तो ठीक है थोड़ा मैं दसता देखो रेंज कितने है थोड़े सामने मैं इतने बनाया सी उपर है, तो आ देखो जीरो तो 126 लिखा हुआ राजे, जीरो तो 127 लिख लियो, जो नहीं लिखना 127 कई बुक तो मिल जूगी, एक तो लैके 126 मिल जूगी, वह कारण की होगी थोड़ा मैं दस दिना, कई बुक के एक तो एक लैके 126 मिल जूगी, कई तो मिल जूगी जीरो तो लैके 127, हूँ वह कारण की है थोड़ा मैं दसदा, वह कारण भी दस दिना भी क्यों लिखा जाता है, इस तरह क्यों लिखा जाता है, तो चलो जी हम थोड़ा मैं दसदा आ चीज समझ आ गई भी जीरो तो 127 समझ आ गया। हूँ हूँ मैं गल करता भी टोटल जो नंबर ऑफ होस्ट किन्ने हो सकते हैं हम मतलब किन्ने मतलब कि ये कम्बीनेशन हो सकते हैं, तो मैं टोटल तुम दसदा देखो हूँ मैं ये मैं बना देखो टोटल किन्ने बन गए, जो मैं टोटल की गल करा राजे टोटल किन्ने बन गए, तो टोटल बन किन्ने बन गए देखो एक तो जी बिट हैगी फिक्स है बचिया कि बिट 7 बिट बचिया, तो एक टोटल किनिया बचिया मेरे को 7 बिट्स बचिया ने, तो 7 बिट्स के जो कम्बीनेशन बनते होंगे राजे हमेशा 2 की पावर होंगे, तो 2 की पावर 7, तो 2 की पावर 7 अगर आप करिए 2 की पावर 7 करोगे तो राजे 128 बनता है, कि बनता 128 ठीक है। टोटल अपने किन्ने बचे देखो पहली तो फिक्स ही होगी जीरो, इन आप हिला नहीं सकते, तो बाकी किन बचिया अपने को 1 2 3 4 5 6 7, तो 7 हो गई टोटल बिट, तो 2 की पावर 7 किन्ने कम्बीनेशन हो गए 128 कम्बीनेशन हो गए ठीक है। तो 128 तरीके आप कर सकते हैं राजे आ कर सकते हैं जिम्मे 0 1 2 3 4 5 6 7, बट तुम कहो सर जी रेंज तो 0 से लेकर 127 128 किमें हो जाएगी, वह भी थोड़ा दस दिना कारण। हम जी पहली हैगी राजे अज में मान लो जी पहली सारी जीरो है तो लास्ट वाली सारी 1 है, ये राजे फिक्स है मतलब कि इनू आप यूज नहीं कर सकते गे, हूँ ये मैं तुम दस दिना यद मतलब की है 128 - 2 126 टोटल जी यूजेबल कह सकते हैं, टोटल वैसे तो टोटल जी 128 ने बट ये आप जो यूज कर सकते 126 कारण की है जीरो वाली जी होंगी राजे वो कंपनी ने अपने को फिक्स की हुई है कि ने IANA ने ठीक है अपने को फिक्स की हुई है जी 127 है राजे इनू वरत्या जाता है एज ए डायगनोज परपज, मान लो थोड़े नैटवर्क के कोई प्रॉब्लम हो पिंग करते हो ना पिंग जे कद नहीं किया करके देखो जो थोड़े मोबाइल के सॉरी कंप्यूटर नैटवर्क नहीं चलता कमांड प्रॉम्प्ट जाओगे लिखोगे 127.0.0.0 करके देखो पिंग मार के देखो तो थोड़ा दस दूगा भी नैटवर्क के ठीक कोई प्रॉब्लम हैगी है जो नैटवर्क ठीक चल रहा है, तो 127 जी है फिक्स है कहते वास्ते डायगनोज परपज वास्ते भी पूछा जाता होंगे, तो जी जीरो हैगी फिक्स है तो कहने का मतलब टोटल कमीशन किन्ने बनते 128 दो जो है वो आप वरत नहीं सकते जो पॉसीबल बनते राजे किन्ने बनते 126 बनते हैं, तो ताई जी रेंज लिखी जाती राजे 1 से लेकर 126 लिखी जाती है, लेकिन जो टोटल रेंज लिखनी होगी तो टोटल जी एक्चुअल रेंज कि है 0 से लेकर 127 रेंज है, तो चीज समझ आ गई है थोड़ा ए आई होप थोड़ा यह चीज समझ आ गई होगी थोड़ी जी हाई लैवल की है बट थो मैं करके दिखाता ठीक है। यह तो हो गया जी टोटल रेंज होगी अपनी ठीक है। हूँ आप गल करते हैं जी ये पॉसीबल नैटवर्क किन्ने हो सकते हैं है ना पॉसीबल मतलब कि सॉरी होस्ट किन्ने हो सकते हैं नैटवर्क थोड़ा मैं दसता राजे 126 ठीक है रेंज दसती हूँ होस्ट की गल कर लें आप थोड़ा जहा मैं की कर रहा चलो नैक्सट लै लिना एक मिनट मैं नवी ए लै लव थोड़ा ये चीज मतलब कॉपी पेस्ट मार के नवी लै लव क्योंकि यह ना हो कि जो हैगी PDF थानू ए सच ही मिल जाए, तो हम ये मैं देखो ये मैं की करता राजे अरेजर लैके थो थोड़ा जहा समझाने की कोशिश करता क्योंकि ये बड़ा वधिया टॉपिक है थोड़ा इतों बहुत बार पूछते हैं अरेजर आ नहीं रहा एक मिनट रुको तो ये सारा ही डिलीट होगा चलो एक बार मैं सारा डिलीट कर दिना पिछले देख लेंगे आप हम देखो हम राजे थोड़ा मैं दसता भी जी टोटल पॉसीबल नैटवर्क बनते हैं हम होस्ट किन्ने बनते हैं तो होस्ट वास्ते कि बच गई अपने को 8 8 16 8 3 24 टोटल कि बचिया अपने को 24 बिट बच गई, तो देखो टोटल नंबर ऑफ होस्ट टोटल पॉसीबल होस्ट होस्ट कौन राजे यूजर जिन्होंने आप कह सकते हैं किन्ने यूजर आ सकते ये तो कि बिट बचिया राजे समझ लग गई 8 3 24 8 8 16 8 24 टोटल कि बिट बचिया 24 बिट्स बचिया, तो ये कमीशन किन्ने बन गए 2 की पावर 24 ला लो 2 की पावर 24 ला लोगे तो लगभग अपने को ठीक है जी 2 की पावर 24 जिन्हें होने जिन्ना करोगे वो अपने को आ जाएंगे होस्ट आ जाएंगे नंबर ऑफ होस्ट इन्ने मतलब कि अपने को अरबा खरबा जो कंप्यूटर है वो आ जाएंगे बिलियन के ठीक है जी। पर ये भी जो तुम पॉसीबल की गल करोगे तो -2 करा आप कारण की है -2 तो करते हैं क्योंकि जी दो होंदियां वो ब्रॉडकास्टिंग वास्ते वरतिया जाएंगी हूँ किमें वरतिया जाएंगी राजे वो तुम मैं दस दिना चलो ये वैसे अज तक ना तो कभी क्वेश्चन पूछे सब इंस्पेक्टर के जस्ट रेंज तो क्वेश्चन आता हूँ भी रेंज किमें तो रेंज उन्होंने कटनी सिखाती है जुछते होंगे पहला प्रीफिक्स के जीरो होंगे किन्ने बिट होंगे 32 बिट होंगे ये थोड़ा मैं दसता ठीक है जी। तो हम थोड़ा एक गल दसदा टोटल नंबर ऑफ होस्ट भी दसते थोड़ा मैं किन्ने होंगे 2 की पावर 24 ठीक है जी पॉसीबल पुछूगा
ਤੇ ਪੋਸੀਬਲ ਜਿਹੜੇ ਵੀ ਯੂਜ਼ੇਬਲ ਕਹਿ ਲਓ ਜਾਂ ਪੋਸੀਬਲ ਕਹਿ ਲਓ, ਪੋਸੀਬਲ ਕਹਿ ਲਓ ਜਾਂ ਯੂਜ਼ੇਬਲ ਕਹਿ ਲਓ, ਯੂਜ਼ੇਬਲ ਜ਼ਿਆਦਾ ਵਧੀਆ ਵਰਡ ਹੈ। ਯੂਜ਼ੇਬਲ ਵੀ ਟੋਟਲ ਕਿੰਨੇ ਯੂਜ਼ ਹੋ ਸਕਦੇ ਆ, ਤਾਂ ਟੂ ਦੀ ਪਾਵਰ 24 ਮਾਈਨਸ 2 ਕਰ ਲਿਓ, ਠੀਕ ਹੈ, ਮਤਲਬ ਦੋ ਨਹੀਂ ਆਪਾਂ ਕਰ ਸਕਦੇ ਗੇ। ਹੁਣ ਤੁਹਾਨੂੰ ਐਗਜ਼ਾਮਪਲ ਸਮਝਾ ਦਿੰਦਾ, ਵੈਸੇ ਤਾਂ ਇੰਨੀ ਡਿਟੇਲ 'ਚ ਜਾਣ ਦੀ ਜ਼ਰੂਰਤ ਨਹੀਂ ਹੈਗੀ, ਬਟ ਫਿਰ ਵੀ ਚਲੋ ਜੇ ਤੁਸੀਂ ਸਮਝਣਾ ਚਾਹੁੰਦੇ ਤੁਹਾਨੂੰ ਮੈਂ ਇੱਕ ਐਗਜ਼ਾਮਪਲ ਸਮਝਾਉਣਾ। ਹੁਣ ਮੰਨ ਲਓ ਇੱਕ ਕੰਪਨੀ ਸੀਗੀ, ਮੰਨ ਲਓ ਐਂ ਕਹਿ ਲਓ ਐਮਾਜੋਨ ਕਹਿ ਲਓ, ਠੀਕ ਹੈ, ਐਮਾਜੋਨ ਕੰਪਨੀ ਹੈ, ਠੀਕ ਹੈ ਜੀ, ਐਮਾਜੋਨ ਕੰਪਨੀ ਆ, ਉਹਨੇ ਆਪਣਾ ਇੱਕ ਨੈਟਵਰਕ ਤਿਆਰ ਕੀਤਾ, ਤਾਂ ਨੈਟਵਰਕ ਤਿਆਰ ਕਰਨ ਵਾਸਤੇ ਮੰਨ ਲਓ ਕਲਾਸ ਏ ਯੂਜ਼ ਕਰ ਰਹੀ ਹੈ, ਤਾਂ ਕਲਾਸ ਏ ਯੂਜ਼ ਕਰ ਰਹੀ ਹੈ ਰਾਜੇ, ਤਾਂ ਕਲਾਸ ਏ ਦੇ ਵਿੱਚ ਉਹਨੇ ਇੱਕ ਨੈਟਵਰਕ ਤਿਆਰ ਕੀਤਾ, ਤਾਂ ਤੁਹਾਨੂੰ ਪਤਾ ਨੈਟਵਰਕ ਵਾਸਤੇ ਕਿਹੜੀਆਂ ਹੁੰਦੀਆਂ, ਪਹਿਲੀਆਂ 8 ਬਿਟ ਯੂਜ਼ ਹੁੰਦੀਆਂ, ਬਾਕੀ ਤਾਂ ਹੋਸਟ ਵਾਸਤੇ ਹੁੰਦੀਆਂ ਨੇ, ਪਹਿਲਾਂ ਤਾਂ ਨੈਟਵਰਕ ਤਿਆਰ ਹੋਊਗਾ, ਤਾਂ ਨੈਟਵਰਕ ਤਿਆਰ ਹੋਣ ਵਾਸਤੇ ਕਿੰਨੀਆਂ ਬਿਟ ਯੂਜ਼ ਹੋਣੀਆਂ ਨੇ, 8 ਬਿਟ ਹੋਣੀਆਂ ਨੇ, ਤਾਂ ਪਹਿਲੀ ਬਿਟ ਕੀ ਹੈ ਰਾਜੇ, ਆਪਣੀ ਫਿਕਸ ਹੀ ਹੈ, ਪਹਿਲੀ ਬਿਟ ਤਾਂ ਕੀ ਆਪਣੀ ਪ੍ਰੀ ਫਿਕਸ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਫਿਕਸ ਕਹਿ ਦਿਓ ਜਾਂ ਪ੍ਰੀ ਫਿਕਸ ਕਹਿ ਦਿਓ, ਠੀਕ ਹੈ, ਪ੍ਰੀ ਫਿਕਸ ਮਤਲਬ ਕਿ ਪਹਿਲਾਂ ਤੋਂ ਫਿਕਸ ਹੈ, ਠੀਕ ਹੈ। ਬਾਕੀ ਜਿਵੇਂ ਮੰਨ ਲਓ ਹੁਣ ਬਿਟ ਦੇ ਵਿੱਚ ਤੁਸੀਂ ਕੋਈ ਕੰਬੀਨੇਸ਼ਨ ਲੈ ਲਓ, ਸਪੋਜ਼ ਮੈਂ ਲੈ ਲੈਣਾ ਕਿ ਇਹ 1 ਹੈ, ਇਹ 0 ਹੈ, ਟੋਟਲ ਜਿਹੜੀਆਂ ਬੱਚੀ ਆਪਣੇ 7 ਬੱਚੀਆਂ ਨਾ, 1 2 3 4 5 6 7, ਤਾਂ ਮੈਂ ਇੱਕ ਆ ਲੈ ਲਿਆ, ਠੀਕ ਹੈ, ਇੱਕ ਮੈਂ ਇਹ ਨੈਟਵਰਕ ਬਣਾ ਲਿਆ, ਇਹ ਕੀ ਮੇਰੀ ਜਿਹੜੀ ਪਹਿਲੀ ਹੈਗੀ ਹੈ ਕਿ ਇਹ ਕਿਹਨੂੰ ਰਿਪ੍ਰੈਜੈਂਟ ਕਰਦੀ ਹੈ, ਨੈਟਵਰਕ ਨੂੰ ਰਿਪ੍ਰੈਜੈਂਟ ਕਰਦੀ ਹੈ, ਤੁਹਾਨੂੰ ਮੈਂ ਦੱਸਿਆ ਕਲਾਸ ਏ ਦੇ ਵਿੱਚ ਜਿਹੜੀ ਪਹਿਲੀ ਹੈਗੀ ਰਾਜੇ, ਕਿਹਨੂੰ ਕਰਦੀ ਹੈ, ਰਿਪ੍ਰੈਜੈਂਟ ਨੈਟਵਰਕ ਨੂੰ ਕਰਦੀ ਹੈ, ਤਾਂ ਕਰ ਲਿਆ। ਹੁਣ ਜੇ ਤੁਸੀਂ ਇਹਨੂੰ ਬਾਈਨਰੀ 'ਚ ਕਰੋਗੇ, ਡੈਸੀਮਲ 'ਚ ਕਨਵਰਟ ਕਰੋਗੇ ਰਾਜੇ, ਇਹ ਕੀ ਬਣਦਾ, 2 ਦੀ ਪਾਵਰ ਜੇ ਕਰਾਂਗੇ ਨਾ, ਦੇਖੋ ਆ, ਦੇਖੋ 1 1 2 3 4 5 6, ਤੈਨੂੰ ਕਰ ਲਓ ਤੁਸੀਂ 64 ਬਣਦਾ ਰਾਜੇ, 2 ਦੀ ਪਾਵਰ 0 1 2 3 4 5 6, ਤਾਂ 0 ਨਾਲ ਮਲਟੀਪਲਾਈ ਕਰੋਗੇ ਸਰ ਜੀ, ਜਾਂ 0 ਹੀ ਹੋ ਜਾਣਗੀਆਂ, 2 ਦੀ ਪਾਵਰ 6 ਕਿੰਨਾ ਹੁੰਦਾ, 64 ਹੁੰਦਾ, ਦੇਖੋ 2 ਦੁਣੀ 4 ਦੁਣੀ 8 ਦੁਣੀ 16 ਦੁਣਾ 32 ਦੁਣਾ 64, ਤਾਂ 64, ਤਾਂ ਕਹਿਣ ਦਾ ਮਤਲਬ ਕੀ ਹੈ, ਕੀ ਹੋ ਗਿਆ ਰਾਜੇ, 64 ਹੋ ਗਿਆ, ਤੇ ਇਹਦਾ ਕਹਿਣ ਦਾ ਮਤਲਬ ਕੀ ਹੈ ਕਿ 64 ਪੁਆਇੰਟ ਪਿੱਛੇ ਨੇ ਮੈਂ ਲਿਖਦਾ 0.0.0, ਮਤਲਬ 0.0 ਕਿਉਂ ਲਿਖਿਆ ਮੈਂ, ਜਿਹੜੇ ਹੋਸਟ ਹੈ, ਜੇ ਮਤਲਬ ਕੋਈ ਹੋਸਟ ਨਹੀਂ ਹੈਗਾ ਮੇਰੇ ਕੋਲੇ, ਤਾਂ ਸਾਰੇ 0, ਚਾਹੇ ਤੁਸੀਂ 8 ਜ਼ੀਰੋਆਂ ਇਕੱਠੀਆਂ ਲਿਖ ਲਓ, ਉਹਦਾ ਮਤਲਬ ਵੀ 0 ਹੁੰਦਾ, ਜੇ ਮੈਂ ਲਿਖ ਲਵਾਂ 1 2 3 4 5 6 7 8, ਉਹਦਾ ਮਤਲਬ ਵੀ 0 ਹੀ ਹੁੰਦਾ, ਤਾਂ ਕਹਿਣ ਦਾ ਮਤਲਬ ਜਿਹੜਾ ਮੈਂ 64.0.0.0 ਕੀ ਹੋ ਗਿਆ ਮੇਰਾ, ਇੱਕ ਨੈਟਵਰਕ ਹੋ ਗਿਆ ਕਿ ਐਮਾਜ਼ਾਨ ਕੰਪਨੀ ਆਹ ਨੈਟਵਰਕ ਯੂਜ਼ ਕਰ ਰਹੀ ਹੈ। ਹੁਣ ਉਸ ਕੰਪਨੀ ਦੇ ਵਿੱਚ ਜੇ ਮੈਂ ਲਿਖ ਦਵਾਂ 64.0.0.1, ਤਾਂ ਕਹਿਣ ਦਾ ਮਤਲਬ ਉਹਦੇ ਵਿੱਚ ਕੀ ਹੋ ਗਿਆ, ਮੇਰੇ ਕੋਲੇ ਇੱਕ ਨਵਾਂ ਕੰਪਿਊਟਰ ਆ ਗਿਆ, ਪਹਿਲਾ ਹੋਸਟ ਆ ਗਿਆ, ਹੋਸਟ 1 ਆ ਗਿਆ। ਜੇ ਮੈਂ ਇੱਥੇ ਲਿਖ ਦੂੰਗਾ 64.0.0.2, ਕਹਿਣ ਦਾ ਮਤਲਬ ਮੇਰੇ ਕੋਲ ਕੀ ਆ ਗਿਆ, ਹੋਸਟ 2 ਆ ਗਿਆ। ਜੇ ਮੈਂ ਲਿਖ ਦਵਾਂ 64.0.0.8, ਕਹਿਣ ਮਤਲਬ ਕਿ ਮੇਰੇ ਕੋਲ ਹੋਸਟ ਨੰਬਰ ਕੀ ਆ ਗਿਆ, 8 ਆ ਗਿਆ। ਤਾਂ ਇਸ ਤਰ੍ਹਾਂ ਨਵੇਂ ਨਵੇਂ ਕੰਪਿਊਟਰ ਕੀ ਹੁੰਦੇ ਜਾਣਗੇ, ਉਹ 'ਚ ਐਡ ਹੁੰਦੇ ਜਾਣਗੇ। ਹੁਣ ਤੁਸੀਂ ਮੈਨੂੰ ਦੱਸੋ ਵੀ ਜਿਹੜਾ ਆਹ ਮੈਂ ਤੁਹਾਨੂੰ ਇੱਕ ਨੈਟਵਰਕ ਦਿੰਦਾ, ਮੈਂ ਤੁਹਾਨੂੰ ਕਹਿ ਦਿੰਦਾ 64.0.0.0 ਇੱਕ ਨੈਟਵਰਕ ਐਡਰੈਸ ਹੈ, ਕਿਹੜੀ ਕਲਾਸ ਨੂੰ ਬਿਲੋਂਗ ਕਰਦਾ, ਤੁਸੀਂ ਝੱਟ ਦੱਸ ਦੋਗੇ ਕਲਾਸ ਏ, ਕਿਉਂ, ਕਿਉਂਕਿ ਕਲਾਸ ਏ ਦੀ ਰੇਂਜ ਕਿੰਨੀ ਹੈ, 0 ਤੋਂ ਲੈ ਕੇ 127, ਜਿਹੜਾ 64 ਹੈਗਾ ਰਾਜੇ ਦੇ ਵਿੱਚ ਲਾਈ ਕਰਦਾ, ਤਾਂ ਇਹ ਕੀ ਹੋ ਗਿਆ ਜੀ, ਕਲਾਸ ਏ ਨੂੰ ਕੀ ਕਰਦਾ, ਬਿਲੋਂਗ ਕਰਦਾ। ਤਾਂ ਆਈ ਹੋਪ ਤੁਹਾਨੂੰ ਕਲਾਸ ਏ ਸਮਝ ਆ ਗਈ ਹੋਊਗੀ ਰਾਜੇ। ਹੁਣ ਗੱਲ ਕਰਦੇ ਆਪਾਂ ਅੱਗੇ ਜਾ ਕੇ ਸਬਨੈਟ ਮਾਸਕ ਦੀ, ਚਲੋ ਬਾਅਦ 'ਚ ਕਰ ਲਾਂਗੇ। ਸਬਨੈਟ ਮਾਸਕ ਕਾਹਦੇ ਵਾਸਤੇ ਯੂਜ਼ ਕਰਦੇ ਆ, ਵੈਸੇ ਤੁਹਾਨੂੰ ਮੈਂ ਦੱਸ ਦਿੰਦਾ, ਜਿਹੜਾ ਸਬਨੈਟ ਮਾਸਕ ਹੈਗਾ ਇਹਦਾ, ਜਿਹੜਾ ਆਪਣੇ ਕਲਾਸ ਏ ਦਾ, ਉਹ ਹੈਗਾ ਜੀ 255.0.0.0 ਇਹ ਹੈ, ਠੀਕ ਹੈ ਜੀ, 255.0.0.0 ਇਹ ਹੈ। ਹੁਣ ਸਬਨੈਟ ਮਾਸਕ ਹੁੰਦਾ ਕੀ ਹੈ, ਕਾਹਤੋਂ ਵਰਤਦੇ ਆ ਰਾਜੇ, ਉਹ ਮੈਂ ਬਾਅਦ 'ਚ ਦੱਸਦਾ ਤੁਹਾਨੂੰ ਕਾਰਨ ਕੀ ਹੈ ਉਹਦਾ, ਵੀ ਕਿਉਂ ਵਰਤਦੇ ਆ, ਕਾਹਦੇ ਵਾਸਤੇ ਵਰਤਦੇ ਆ। ਐਕਚੁਲੀ ਉਹ ਹੁੰਦਾ ਨੈਟਵਰਕ ਨੂੰ ਪਤਾ ਕਰਨ ਵਾਸਤੇ ਵੀ, ਜੇ ਕੋਈ ਮੰਨ ਲਓ ਆਈ ਪੀ ਡਰੈਸ ਦੱਸ ਦੇਵਾਂ ਤੁਹਾਨੂੰ, ਮੈਂ ਜੋ ਕੁਛ ਆਈ ਪੀ ਡਰੈਸ ਦੇ ਦੇਵਾਂ, ਮੈਂ ਤੁਹਾਨੂੰ ਕਹਿ ਦੇਵਾਂ ਕਿ 58.0.1.2, ਤਾਂ ਤੁਹਾਨੂੰ ਨੈਟਵਰਕ ਕੱਢਣਾ ਹੋਣਾ ਚਾਹੀਦਾ ਵੀ ਕਿਹੜੇ ਨੈਟਵਰਕ ਨੂੰ ਬਿਲੋਂਗ ਕਰਦਾ ਹੈ, ਠੀਕ ਹੈ, ਨੈਟਵਰਕ ਐਡਰੈਸ ਮਤਲਬ ਕਿ ਇਹਦਾ ਨੈਟਵਰਕ ਐਡਰੈਸ ਕੀ ਬਣੂਗਾ। ਜਿਵੇਂ ਹੁਣ ਇਹਦਾ ਨੈਟਵਰਕ ਐਡਰੈਸ ਕੀ ਹੈ 64.0.0.0, ਤਾਂ ਉਹਦੇ ਵਾਸਤੇ ਹੁੰਦਾ। ਚਲੋ ਉਹ ਬਾਅਦ 'ਚ ਗੱਲ ਕਰਾਂਗੇ ਆਪਾਂ, ਤਾਂ ਤੁਹਾਨੂੰ ਚੀਜ਼ ਸਮਝ ਆ ਗਈ। ਹੁਣ ਆਪਾਂ ਕਲਾਸ ਬੀ ਵੱਲ ਵੱਧਦੇ ਹਾਂ। ਹੁਣ ਜਿਹੜੇ ਕਲਾਸ ਏ ਸਮਝ ਆ ਗਈ, ਆਪਾਂ ਨੂੰ ਹਜੇ ਆਪਾਂ ਸਬਨੈਟ ਮਾਸਕ ਦੀ ਗੱਲ ਨਹੀਂ ਕਰ ਰਹੇ, ਕਿਉਂਕਿ ਇੱਥੇ ਬਹੁਤ ਜ਼ਿਆਦਾ ਕਨਫਿਊਜ਼ਨ ਕ੍ਰੀਏਟ ਹੋ ਜਾਊਗੀ। ਹੁਣ ਕਲਾਸ ਬੀ ਦੀ ਗੱਲ ਕਰਦੇ ਰਾਜੇ, ਕਲਾਸ ਬੀ ਦੇ ਵਿੱਚ ਵੀ ਸੇਮ ਆਪਣੇ ਕੋਲ ਕਿੰਨੇ ਆਕਟੇਟ ਹੁੰਦੇ ਆ, 4 8 8 ਬਿਟ ਦੇ ਹੁੰਦੇ ਆ, 4 ਆਕਟੇਟ ਹੁੰਦੇ ਆਪਣੇ ਕੋਲ 8 8 ਬਿਟ ਦੇ। ਦੂਜੇ ਮੈਂ ਛੋਟੇ ਬਣਾ ਦਿੰਦਾ, ਕਿਉਂਕਿ ਆਪਾਂ ਜਿਹੜੀ ਮੇਨ ਹੈਗਾ ਪਹਿਲਾ ਵਾਲਾ ਆਕਟੇਟ ਹੁੰਦਾ, ਇਹ ਵੀ 8 ਬਿਟ ਦਾ, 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 ਠੀਕ ਹੈ ਜੀ। ਹੁਣ 8 ਬਿਟ ਦਾ ਹੁੰਦਾ ਇਹਦੇ ਵਿੱਚ, ਤਾਂ ਇਹਦੇ 'ਚ ਆਪਾਂ ਬਾਕਸ ਬਣਾ ਦਿੰਦੇ ਹਾਂ 8 1 2 3 4 5 6 7 ਤੇ 8, 8 ਹੋ ਗਏ। ਹੁਣ ਜਿਵੇਂ ਉਹਦੇ ਵਿੱਚ ਪਹਿਲਾ ਪ੍ਰੀਫਿਕਸ ਕੀ ਸੀਗਾ ਆਪਣੇ ਕੋਲੇ, 0 ਸੀਗਾ, ਬਟ ਇਹਦੇ ਵਿੱਚ ਪ੍ਰੀਫਿਕਸ ਕੀ ਹੁੰਦਾ ਆਪਣੇ ਕੋਲੇ, 1 ਤੇ 0, 2 ਹੁੰਦੇ ਆ, ਇਹ ਧਿਆਨ ਰੱਖਣਾ। ਆਪਣੇ ਕੋਲੇ ਕਿੰਨੇ ਹੁੰਦੇ ਆ, 2 ਪ੍ਰੀਫਿਕਸ ਹੁੰਦੇ ਆ, 1 ਤੇ 0, ਠੀਕ ਹੈ ਜੀ। 2 ਬਿਟ ਕੀ ਹੁੰਦੀ ਆਪਣੇ ਕੋਲੇ, ਪ੍ਰੀਫਿਕਸ ਹੁੰਦੀਆਂ ਨੇ। ਤੇ ਦੂਜੀ ਗੱਲ ਕੀ ਯਾਦ ਰੱਖਣੀ ਆ, ਜਿਵੇਂ ਉਹਦੇ ਵਿੱਚ ਨੈਟਵਰਕ ਕਿਹੜਾ ਹੁੰਦਾ, ਨੈਟਵਰਕ ਵਾਸਤੇ 1 ਹੁੰਦਾ, ਇਹਦੇ ਵਾਸਤੇ ਨੈਟਵਰਕ ਵਾਸਤੇ ਕਿੰਨੇ ਹੁੰਦੇ ਆ, 2 ਆਕਟੇਟ ਹੁੰਦੇ ਆ। ਜਿਹੜੇ 2 ਆਕਟੇਟ ਆ ਕਿਹਨੂੰ ਕਰਦੇ, ਰਿਪ੍ਰੈਜੈਂਟ ਕਰਦੇ ਆ, ਨੈਟਵਰਕ ਨੂੰ ਕਰਦੇ। ਜਿਹੜੇ 2 ਹੁੰਦੇ ਆ ਉਹ ਕਿਹਨੂੰ ਕਰਦੇ ਆ, ਹੋਸਟ ਨੂੰ ਕਰਦੇ ਆ। ਇਹ ਕਿਹਦੇ, ਕਲਾਸ ਬੀ। ਤਾਂ ਕਲਾਸ ਬੀ ਦਾ ਯਾਦ ਰੱਖਣਾ ਰਾਜੇ, ਦੇਖੋ ਕਲਾਸ ਬੀ ਦੇ ਵਿੱਚ ਪਹਿਲੇ 2 ਆਕਟੇਟ ਕਿਹਨੂੰ ਕਰਦੇ ਆ, ਨੈਟਵਰਕ ਨੂੰ ਕਰਦੇ ਆ, ਤੇ ਲਾਸਟ 2 ਕਿਹਨੂੰ ਕਰਦੇ ਰਾਜੇ, ਹੋਸਟ ਨੂੰ ਕਰਦੇ ਆ। ਧਿਆਨ ਰੱਖਿਓ ਪਲੀਜ਼ ਇਹਨੂੰ, ਠੀਕ ਹੈ।
ਇੱਥੇ ਗਲਤ ਦਿੱਤਾ ਗਿਆ ਰਾਜੇ, ਇਹ ਵੀ ਨੈਟਵਰਕ ਨੂੰ ਹੁੰਦਾ, ਅੱਗੇ ਜਾ ਕੇ ਕਰਵਾਊਂਗਾ। ਤਾਂ ਕਲਾਸ ਬੀ ਦੇ ਵਿੱਚ ਕੀ ਹੈ ਰਾਜੇ, ਪਹਿਲੇ ਦੋ ਕਿਹਨੂੰ ਕਰਦੇ ਆ, ਨੈਟਵਰਕ ਨੂੰ ਕਰਦੇ ਆ, ਤੇ ਲਾਸਟ ਦੋ ਕਿਹਨੂੰ ਕਰਦੇ ਆ, ਹੋਸਟ ਨੂੰ ਕਰਦੇ ਆ। ਤੇ ਇਹਦੇ ਵਿੱਚ ਪਹਿਲੀਆਂ ਦੋ ਬਿਟ ਕਿਹੜੀਆਂ ਹੁੰਦੀਆਂ, ਪ੍ਰੀ ਫਿਕਸ ਹੁੰਦੀਆਂ, 1 ਤੇ 0 ਹੁੰਦੀਆਂ। ਹੁਣ ਦੇਖੋ 1 ਤੇ 0 ਤਾਂ ਹੁੰਦੀਆਂ ਕਿਉਂਕਿ ਇੰਟਰਨਲੀ ਕੰਪਿਊਟਰ ਨੂੰ ਪਤਾ ਲੱਗ ਜਾਂਦਾ ਵੀ ਕਲਾਸ ਏ ਨੂੰ ਬਿਲੋਂਗ ਕਰਦਾ ਕਿ ਬੀ ਨੂੰ ਕਰਦਾ। ਜੇ ਪਹਿਲੀ ਬਿਟ 0 ਹੋਊਗੀ ਹਮੇਸ਼ਾ ਤਾਂ ਉਹ ਸਮਝੂਗਾ ਕਲਾਸ ਏ ਹੈ। ਜੇ ਪਹਿਲੀ ਬਿਟ 1 ਤੇ 0 ਮਿਲ ਗਈ ਉਹਨਾਂ ਨੂੰ ਫਿਕਸ ਮਿਲ ਗਈ ਤਾਂ ਸਮਝੂਗਾ ਕਲਾਸ ਕਿਹੜੀ ਹੈ, ਬੀ ਹੈ। ਤਾਂ ਕੰਪਿਊਟਰ ਨੂੰ ਵੀ ਸਮਝਣ ਮਤਲਬ ਪਤਾ ਲੱਗਣਾ ਚਾਹੀਦਾ ਨਾ, ਇਨਸਾਨ ਨੂੰ ਤਾਂ ਪਤਾ ਲੱਗ ਗਿਆ, ਲੇਕਿਨ ਕੰਪਿਊਟਰ ਨੂੰ ਕੋਈ ਪਤਾ ਲੱਗੂਗਾ, ਇਨਸਾਨ ਨੂੰ ਤਾਂ ਰੇਂਜ ਤੋਂ ਪਤਾ ਲੱਗ ਗਿਆ। ਜਿਵੇਂ ਹੁਣ ਮੰਨ ਲਓ ਮੈਂ ਕਹਤਾ 0 ਤੋਂ ਲੈ ਕੇ 127, ਤਾਂ ਆਪਾਂ ਨੂੰ ਤਾਂ ਰੇਂਜ ਤੋਂ ਪਤਾ ਲੱਗ ਜੂਗਾ, ਲੇਕਿਨ ਕੰਪਿਊਟਰ ਤਾਂ ਬਾਈਨਰੀ ਚ ਕੰਮ ਕਰਦਾ ਹੈ, ਤਾਂ ਉਹਨੂੰ ਇਸ ਪ੍ਰੀ ਫਿਕਸ ਤੋਂ ਪਤਾ ਲੱਗੂਗਾ ਵੀ ਕਿਹੜੀ ਕਲਾਸ ਨੂੰ ਬਿਲੋਂਗ ਕਰਦਾ ਆਈਪੀ ਐਡਰੈਸ। ਠੀਕ ਹੈ ਜੀ, ਇਹ ਚੀਜ਼ ਸਮਝ ਆ ਗਈ। ਹੁਣ ਆਪਾਂ ਗੱਲ ਕਰਦੇ ਇੱਥੇ ਰੇਂਜ ਦੀ। ਹੁਣ ਦੇਖੋ ਪਹਿਲੀਆਂ ਦੋ ਤਾਂ ਫਿਕਸ ਨੇ, ਪਹਿਲੀਆਂ ਦੋ ਤਾਂ ਕੀ ਹੋ ਗਈਆਂ, ਫਿਕਸ ਹੋ ਗਈਆਂ 1 ਤੇ 0। ਹੁਣ ਬੱਚੀਆਂ ਕਿੰਨੀਆਂ ਮੇਰੇ ਕੋਲੇ, 6 ਬਿਟ ਬੱਚੀਆਂ ਹਨਾ, 1 2 3 4 5 6। ਤਾਂ ਹੁਣ ਮੰਨ ਲਓ 6 ਦੀ 6 ਕੀ ਹੋ ਗਈਆਂ, 0 ਹੋ ਗਈਆਂ। 1 2 3 4 5 6 ਤਾਂ ਸਾਰੀਆਂ 0 ਹੋ ਗਈਆਂ ਮੰਨ ਲਓ। ਇਸ ਤੋਂ ਬਾਅਦ ਹੋ ਸਕਦਾ ਵੀ ਪਹਿਲੀਆਂ ਦੋ ਤਾਂ ਫਿਕਸ ਹੀ ਨੇ, ਹੋ ਸਕਦਾ ਵੀ ਇਹ 0 ਇਹ 0 ਇਹ 0 ਇਹ 0 ਇਹ 0 ਇਹ 1 ਹੋਵੇ। ਹੋ ਸਕਦਾ ਅਗਲੀ ਕੀ ਹੋ ਜਾਵੇ, 2 ਹੋ ਜਾਵੇ, 0 0 0 1 0, ਅੱਗੇ 3 ਹੋ ਜਾਵੇ। ਤਾਂ ਮੈਕਸੀਮਮ ਲਾਸਟ ਦੇ ਵਿੱਚ ਜੇ ਆਪਾਂ ਜਾਵਾਂਗੇ ਤਾਂ ਇਹ ਤਾਂ 1 ਤੇ 0 ਫਿਕਸ ਹੀ ਨੇ, ਹੋ ਸਕਦਾ ਸਾਰੇ 1 ਆ ਜਾਣ, 1 2 3 4 5 6, ਤਾਂ ਸਾਰੇ 1 ਹੋ ਗਏ। ਹੁਣ ਤੁਸੀਂ ਧਿਆਨ ਦੇ ਨਾਲ ਦੇਖੋਗੇ ਰਾਜੇ, ਜੇ ਮੈਂ ਸਟਾਰਟਿੰਗ ਦੀ ਗੱਲ ਕਰਾਂ ਰਾਜੇ, ਇਹ ਜਿਹੜਾ 1 0 ਵਾਲਾ ਹੈਗਾ ਇਹ ਕਿੰਨਾ ਬਣਦਾ ਰਾਜੇ, 128 ਬਣਦਾ। ਇਹਨੂੰ ਬਣਾ ਕੇ ਤੁਸੀਂ ਦੇਖ ਲਿਓ, 2 ਦੀ ਪਾਵਰ 0 1 2 3 4 5 6 7, 2 ਦੀ ਪਾਵਰ 7 ਕਿੰਨਾ ਹੁੰਦਾ, 128 ਹੁੰਦਾ, ਕਰਕੇ ਦੇਖ ਲਿਓ 2 ਦੀ ਪਾਵਰ 7 128। ਤਾਂ ਸਟਾਰਟ ਕਿੱਥੋਂ ਹੁੰਦੀ ਹੈ ਰਾਜੇ, 128 ਤੋਂ ਸਟਾਰਟ ਹੁੰਦੀ ਹੈ। ਤੇ ਮੈਕਸੀਮਮ ਇਹਦੇ ਵਿੱਚ ਹੁਣ ਤੁਸੀਂ ਇਹ ਕਰੋਗੇ, ਤੁਸੀਂ 2 ਦੀ ਪਾਵਰ 0 1 2 3 4 5 6 7 8 ਤਾਂ ਕਰ ਲਓ ਜੇ, ਠੀਕ ਹੈ ਜੀ, ਇਹ ਬਣਦਾ 191। ਤਾਂ ਕਹਿਣ ਦਾ ਮਤਲਬ ਜੀ ਰੇਂਜ ਕਿੰਨੀ ਬਣਦੀ ਹੈ ਰਾਜੇ, 128 ਤੋਂ ਲੈ ਕੇ 191 ਦੀ ਕੀ ਬਣਦੀ ਹੈ, ਰੇਂਜ ਬਣਦੀ ਹੈ। ਤਾਂ ਇਹੀ ਲਿਖੀ ਹੋਈ ਹੈ ਰਾਜੇ, ਤੁਸੀਂ ਇਹਨੂੰ ਡਾਇਰੈਕਟ ਰੱਟਾ ਨਹੀਂ ਮਾਰਨਾ, ਇਹ ਮੈਂ ਇਹ ਸੇਮ ਲਿਖੀ ਹੋਈ ਹੈ, ਇੱਕ ਮਿੰਟ, 128 ਤੋਂ ਲੈ ਕੇ 191 ਦੇਖੋ ਰੇਂਜ ਬੀ। ਠੀਕ ਹੈ ਜੀ, ਲਿਖੀ ਹੋਈ ਹੈ ਨਾ। ਤੇ ਇਹਦੇ ਵਿੱਚ ਕਿੰਨੀਆਂ ਦੋ ਬਿਟ ਕੀ ਹੈ ਫਿਕਸ ਆਪਣੇ ਕੋਲੇ, 1 ਤੇ 0, ਇਹ ਚੀਜ਼ ਯਾਦ ਰੱਖਣੀ ਹੈ। ਤਾਂ ਪਹਿਲੀ ਚੀਜ਼ ਸਮਝ ਆ ਗਈ ਰੇਂਜ, ਵੈਸੇ ਤਾਂ ਤੁਹਾਨੂੰ ਰੇਂਜ ਤੱਕ ਹੀ ਮਤਲਬ ਹੋਣਾ ਚਾਹੀਦਾ। ਹੁਣ ਮੈਂ ਗੱਲ ਕਰਾਂ ਇਹਦੇ ਵਿੱਚ, ਜੇ ਆਪਾਂ ਕਰੀਏ ਗੱਲ ਵੀ ਨੰਬਰ ਆਫ ਐਡਰੈਸਿਸ ਕਿੰਨੇ ਪੋਸੀਬਲ ਨੇ, ਕਿੰਨੇ ਨੈਟਵਰਕ ਬਣਾ ਸਕਦੇ ਆਪਾਂ, ਟੋਟਲ ਨੰਬਰ ਆਫ ਨੈਟਵਰਕਸ, ਤਾਂ ਨੰਬਰ ਆਫ ਨੈਟਵਰਕ ਆਪਾਂ ਕਿੰਨੇ ਬਣਾ ਸਕਦੇ ਹਾਂ ਇਹਦੇ ਵਿੱਚ। ਹੁਣ ਦੇਖੋ 8, ਇਹ ਤਾਂ 8 ਆਪਣੇ ਕੋਲ ਹੈਗੀਆਂ ਹੀ ਹੈਗੀਆਂ ਨੇ, ਇਹ ਤਾਂ 8 ਆਪਣੇ ਕੋਲ ਪਈਆਂ ਹੀ ਪਈਆਂ ਨੇ, ਲੇਕਿਨ ਪਹਿਲੇ ਦੇ ਵਿੱਚੋਂ ਕੀ ਆਪਣੇ ਕੋਲ 2 ਫਿਕਸ ਹੋ ਗਈਆਂ, ਬੱਚੀਆਂ ਕਿੰਨੀਆਂ ਆਪਣੇ ਕੋਲ 6 ਬੱਚੀਆਂ, ਤਾਂ ਟੋਟਲ ਕਿੰਨੀਆਂ ਬਿਟ ਹੋ ਗਈਆਂ ਆਪਣੇ ਕੋਲ, 14 ਬਿਟਸ ਹੋ ਗਈਆਂ ਨੈਟਵਰਕ ਵਾਸਤੇ, ਕਿੰਨੀਆਂ ਹੋ ਗਈਆਂ ਰਾਜੇ, 14 ਬਿਟਸ ਹੋ ਗਈਆਂ। ਤਾਂ ਕਿੰਨੇ ਪੋਸੀਬਲ ਕੰਬੀਨੇਸ਼ਨ ਮੰਨਣਗੇ, 2 ਦੀ ਪਾਵਰ ਕਿੰਨੇ ਮੰਨਣਗੇ, 14 ਮੰਨਣਗੇ, 2 ਦੀ ਪਾਵਰ ਕਿੰਨੇ ਮੰਨਣਗੇ ਰਾਜੇ, 14 ਮੰਨਣਗੇ। ਠੀਕ ਹੈ, ਜਿਹੜੇ ਲਗਭਗ ਤੁਸੀਂ ਮੰਨ ਕੇ ਚੱਲੋ ਇਹ ਲਗਭਗ ਹੁੰਦਾ 16384, ਕਿੰਨੇ ਹੁੰਦੇ ਆ, 16384 ਨੈਟਵਰਕ ਬਣ ਜਾਣਗੇ ਆਪਣੇ ਕੋਲੇ। ਠੀਕ ਹੈ, ਇੰਨੇ ਨੈਟਵਰਕ, ਨੈਟਵਰਕ ਦਾ ਮਤਲਬ ਸਮਝ ਗਏ ਕਿ 16384 ਕੰਪਨੀਆਂ ਆਪਣਾ ਕੀ ਬਣਾ ਸਕਦੀਆਂ, ਨੈਟਵਰਕ, ਅਲੱਗ ਅਲੱਗ ਨੈਟਵਰਕ ਬਣਾ ਸਕਦੀਆਂ, ਚਾਹੇ ਉਹ ਲੋਕ ਲੈਣ ਬਣਾਉਣ, ਚਾਹੇ ਉਹ ਮੈਨ ਬਣਾਉਣ, ਜੋ ਮਰਜ਼ੀ ਬਣਾਉਣ। ਠੀਕ ਹੈ ਜੀ, ਤਾਂ ਸਮਝ ਆ ਗਈ ਤੁਹਾਨੂੰ। ਹੁਣ ਮੈਂ ਗੱਲ ਕਰਦਾ ਇਹਦੇ ਵਿੱਚ, ਜੇ ਮੈਂ ਗੱਲ ਕਰਾਂ ਰਾਜੇ ਟੋਟਲ ਨੰਬਰ ਆਫ ਐਡਰੈਸਿਸ ਕਿੰਨੇ ਹੋ ਸਕਦੇ ਆ, ਕਈ ਵਾਰ ਨਾ ਕੁਸ਼ਚਨ ਇਹ ਪੁੱਛ ਲੈਂਦੇ, ਇਹ ਤਾਂ ਮੈਂ ਨੈਟਵਰਕ ਦੀ ਗੱਲ ਕਰਤੀ। ਜੇ ਮੈਂ ਨੰਬਰ ਆਫ ਹੋਸਟ ਦੀ ਗੱਲ ਕਰਾਂ ਰਾਜੇ, ਹੋਸਟ ਕਿੰਨੇ ਹੋ ਸਕਦੇ ਨੰਬਰ ਆਫ, ਤਾਂ ਕਿੰਨੇ ਹੋ ਸਕਦੇ ਆ, 8 8 16, ਤਾਂ ਨੰਬਰ ਆਫ ਹੋਸਟ ਕਿੰਨੇ ਹੋ ਸਕਦੇ ਰਾਜੇ, ਨੰਬਰ ਆਫ ਯੂਜ਼ਰ ਕਿੰਨੇ ਹੋ ਸਕਦੇ ਆ, ਨੰਬਰ ਆਫ ਹੋਸਟ ਕਿੰਨੇ ਹੋ ਸਕਦੇ ਆ, 8 + 8 ਕਿੰਨੇ ਹੋ ਗਏ, 16, ਤਾਂ ਕਹਿੰਦਾ ਮਤਲਬ ਕਿੰਨੇ ਹੋ ਸਕਦੇ, 2 ਦੀ ਪਾਵਰ 16 ਹੋ ਸਕਦੇ ਆ। ਬਟ ਜੇ 2 ਦੀ ਪਾਵਰ 16 ਮੰਨ ਲਓ ਤੁਸੀਂ ਲਗਭਗ ਇਹ ਹੁੰਦੇ ਆ 65536। ਠੀਕ ਹੈ ਚਲੋ, ਇਹ ਹੁਣ ਜੇ ਟੋਟਲ ਨੰਬਰ ਆਫ ਐਡਰੈਸਿਸ ਕਿੰਨੇ ਹੋ ਸਕਦੇ, ਕਈ ਵਾਰੀ ਕੁਸ਼ਚਨ ਪੁੱਛ ਲੈਂਦੇ ਆ ਐਡਰੈਸਿਸ ਕਿੰਨੇ ਹੋ ਸਕਦੇ ਰਾਜੇ, ਤਾਂ ਇਹ 8 8 16 8 3 24 24 ਤੇ 6 ਆ ਹੋ ਗਿਆ ਆਪਣੇ ਕੋਲੇ, 24 6 ਕਿੰਨੇ ਹੋ ਗਏ ਆਪਣੇ ਕੋਲੇ, 24 ਨੂੰ 24 ਤੇ 6 ਕਰਾਂਗੇ ਆਪਣੇ ਕੋਲ ਕਿੰਨੇ ਬਣ ਗਏ, 30। ਤਾਂ ਟੋਟਲ ਆਪਾਂ 2 ਦੀ ਪਾਵਰ 30 ਕਰ ਸਕਦੇ ਹਾਂ ਟੋਟਲ ਐਡਰੈਸਿਸ ਦੀ ਗੱਲ ਕਰੀਏ ਤਾਂ, ਮਤਲਬ ਕਿ ਕਲਾਸ ਬੀ ਦੇ ਵਿੱਚ ਟੋਟਲ ਐਡਰੈਸਿਸ ਦੀ ਗੱਲ ਕਰੀਏ ਤਾਂ 2 ਦੀ ਪਾਵਰ 30 ਹੁੰਦੇ ਆ। ਤਾਂ ਚਲੋ ਇਹਨੀ ਡਿਟੇਲ ਵਿੱਚ ਜਾਣ ਦੀ ਜ਼ਰੂਰਤ ਨਹੀਂ ਹੈਗੀ, ਮੇਨ ਤੁਹਾਨੂੰ ਰੇਂਜ ਹੀ ਪੁੱਛੂਗਾ, ਤਾਂ ਰੇਂਜ ਪੁੱਛ ਸਕਦਾ, ਪ੍ਰੀਫਿਕਸ ਪੁੱਛ ਸਕਦਾ। ਹੁਣ ਆਪਾਂ ਗੱਲ ਕਰਦੇ ਹਾਂ ਸਬਨੈਟ ਮਾਸਕ ਦੀ। ਹੁਣ ਇਹਦੇ ਵਿੱਚ ਜਿਹੜਾ ਸਬਨੈਟ ਮਾਸਕ ਯੂਜ਼ ਹੁੰਦਾ ਰਾਜੇ ਆਪਣੇ ਕਲਾਸ ਬੀ ਦੇ ਵਿੱਚ, ਉਹ ਕਿਹੜਾ ਯੂਜ਼ ਹੁੰਦਾ ਰਾਜੇ, ਉਹ ਯੂਜ਼ ਹੁੰਦਾ 255.255.0.0। ਹੁਣ 255 ਕਿਵੇਂ ਬਣਦਾ ਰਾਜੇ, ਜਦੋਂ ਸਾਰੇ 1 ਹੋ ਜਾਂਦੇ ਨਾ, ਸਾਰੇ 8 ਦੇ 8 1 ਕਰੋਗੇ, 8 ਦੇ 8 1 ਕਰ ਲਓਗੇ ਤਾਂ 255 ਬਣਦਾ ਉਹ। ਠੀਕ ਹੈ ਜੀ, ਉੱਥੇ ਮੈਂ ਦੱਸੂਗਾ ਵੀ ਕਿਉਂ ਯੂਜ਼ ਕਰਦੇ ਸਬਨੈਟ ਮਾਸਕ, ਉਹ ਬਾਅਦ 'ਚ ਦੱਸਦਾ, ਪਹਿਲਾਂ ਆਪਾਂ ਕਲਾਸ ਸੀ ਕਰ ਲਈਏ। ਠੀਕ ਹੈ, ਤਾਂ ਹੁਣ ਆਪਾਂ ਗੱਲ ਕਰਦੇ ਹਾਂ ਜੀ ਕਲਾਸ ਸੀ ਦੀ। ਤਾਂ ਕਲਾਸ ਸੀ ਦੇ ਵਿੱਚ ਵੀ ਸੇਮ ਰਾਜੇ, ਉਵੇਂ 8 8 ਬਿਟ ਦੇ ਹੋਣਗੇ ਆਪਣੇ ਕੋਲੇ ਸਾਰੇ। ਠੀਕ ਹੈ ਜੀ, 8 8 ਬਿਟ ਦੇ ਆ 4 ਬਾਕਸ ਆਪਾਂ ਬਣਾ ਲੈਣੇ ਆ 8 8 ਬਿਟ ਦੇ, ਤਾਂ ਇਹ ਆਪਣੇ ਕੋਲੇ 8 ਬਿਟਸ ਨੇ। ਤਾਂ ਇਹਦੇ ਵਿੱਚੋਂ ਵੀ ਆਪਾਂ ਦੇਖੋ ਜਿਹੜੀਆਂ ਪਹਿਲੀਆਂ ਬਿਟਸ ਹੈਗੀਆਂ 3 ਬਿਟ ਉਹ ਫਿਕਸ ਨੇ, 1 1 ਤੇ 0, ਇਹ ਫਿਕਸ ਨੇ ਰਾਜੇ 3। ਇਹ ਆਪਣੇ ਕੋਲੇ ਕੀ ਹੋ ਗਈ, 4ਵੀਂ, ਇਹ 5ਵੀਂ, ਇਹ 6ਵੀਂ, ਇਹ 7ਵੀਂ ਤੇ 8ਵੀਂ। ਤਾਂ ਕਹਿਣ ਦਾ ਮਤਲਬ ਇਹਦੇ ਵਿੱਚ ਜਿਹੜਾ ਪ੍ਰੀ ਫਿਕਸ ਹੈਗਾ ਕਿੰਨਾ ਹੈਗਾ, 1 1 0, ਤੇ ਇਹ ਹੈਗਾ ਆਪਣੇ ਕੋਲੇ ਪ੍ਰੀ ਫਿਕਸ ਹੈਗਾ ਜੀ। ਠੀਕ ਹੈ,
ਹੁਣ ਇਹਦੇ ਵਿੱਚ ਕਿੰਨੀਆਂ ਬਣ ਸਕਦੀਆਂ ਰਾਜੇ? ਤਾਂ ਸਭ ਤੋਂ ਜ਼ਿਆਦਾ ਜਿਹੜੀ ਯੂਜ਼ ਹੁੰਦੀ ਹੈ, ਜਿਹੜੀ ਆ ਯੂਜ਼ ਹੁੰਦੀ ਹੈ ਸਮਾਲ ਨੈਟਵਰਕ ਵਾਸਤੇ, ਇਹ ਪੁੱਛਿਆ ਜਾਂਦਾ ਜਿਹੜੀ ਆਪਾਂ ਲੋਕਲ ਯੂਜ਼ ਕਰਦੇ ਹਾਂ, ਜਿਵੇਂ ਤੁਸੀਂ ਕਰਦੇ ਹੋ, ਮੈਂ ਕਰਦਾ, ਜਿਵੇਂ ਮੇਰੇ ਕੰਪਿਊਟਰ ਦਾ ਐਡਰੈਸ ਹੋਊਗਾ, ਇਹ 192.168 ਤੋਂ ਸਟਾਰਟ ਹੁੰਦਾ ਹਮੇਸ਼ਾ, 192 ਤੋਂ। ਤਾਂ ਕਿਵੇਂ ਹੁੰਦਾ ਰਾਜੇ? ਹੁਣ ਦੇਖੋ ਪਹਿਲੀਆਂ ਤਿੰਨ ਤਾਂ ਫਿਕਸ ਨੇ ਆਪਣੇ ਕੋਲ, 110 ਬਚੀਆਂ ਕਿੰਨੀਆਂ ਮੇਰੇ ਕੋਲ? 1, 2, 3, 4 ਤੇ 5 ਬਚੀਆਂ। ਤਾਂ 5 ਤੇ 5 0 ਹੋ ਸਕਦੀਆਂ, 1, 2, 3, 4 ਤੇ 5, 5 ਦੇ 5 0 ਹੋ ਸਕਦੀਆਂ। ਪਹਿਲੀਆਂ ਤਿੰਨ ਫਿਕਸ ਆ, ਇਹ ਹੋ ਸਕਦੀਆਂ 0, 0, 0, ਇਹ 1 ਹੋਵੇ, 2 ਹੋਵੇ, 3 ਹੋਵੇ। ਤਾਂ ਲਗਭਗ ਲਾਸਟ ਦੇ ਵਿੱਚ ਪੋਸੀਬਲ ਕੀ ਬਣਦਾ ਕਿ ਸਾਰੇ 1 ਹੋਣ, 1, 2, 3, 4, 5। ਤਾਂ ਇਹ ਆਪਣਾ ਕੀ ਬਣਦਾ ਜੀ, ਸਟਾਰਟਿੰਗ ਦੇ ਵਿੱਚ ਜੇ ਮੈਂ ਰੇਂਜ ਲਵਾਂਗਾ ਤਾਂ ਇਹ 192 ਬਣੂਗਾ। ਤੇ ਜਿਹੜਾ ਮੈਕਸੀਮਮ ਬਣਦਾ ਰਾਜੇ ਆਪਣੇ ਕੋਲ, ਇਹ ਬਣਦਾ ਜੀ ਆਪਣੇ ਕੋਲ 223। ਤਾਂ ਇਹਦੀ ਜਿਹੜੀ ਰੇਂਜ ਹੁੰਦੀ ਹੈ ਰਾਜੇ 192 ਤੋਂ ਕਿੰਨੀ ਹੁੰਦੀ ਹੈ? 223 ਹੁੰਦੀ ਹੈ। ਇਹ ਸਭ ਤੋਂ ਵੱਧ ਯੂਜ਼ ਹੁੰਦੀ ਹੈ ਆਪਾਂ ਜਿਹੜੀ ਯੂਜ਼ ਕਰਦੇ ਹਾਂ, ਚਾਹੇ ਆਪਾਂ ਕਿਸੇ ਕਾਲਜ ਦੇ ਵਿੱਚ ਚਲੇ ਜਾਈਏ, ਲੋਕਲ ਬਿਜ਼ਨਸ ਦੇ ਵਿੱਚ ਚਲੇ ਜਾਈਏ, ਛੋਟੀ ਕੰਪਨੀ ਦੇ ਵਿੱਚ ਚਲੇ ਜਾਈਏ, ਉੱਥੇ 192 ਤੋਂ ਸ਼ੁਰੂ ਹੁੰਦੀ ਹੈ। ਲਾਈਕ ਜੇ ਮੈਂ ਕਹਿ ਦੇਵਾਂ 192.1.16.288, ਤਾਂ ਇਹ ਕੀ ਹੈ ਜੀ, ਕਲਾਸ ਸੀ ਦਾ ਐਡਰੈਸ ਹੈ, ਮੈਂ ਦੱਸ ਸਕਦਾ ਸਿੰਪਲੀ। ਠੀਕ ਹੈ ਜੀ, ਤਾਂ ਸਮਝ ਆ ਗਈ। ਹੁਣ ਇਹਦੇ ਵਿੱਚ ਨੈਟਵਰਕ ਕਿਹੜੇ ਯੂਜ਼ ਹੁੰਦੇ ਰਾਜੇ? ਇਹਦੇ ਵਿੱਚ ਜਿਹੜੀਆਂ ਪਹਿਲੀਆਂ 3 ਹੁੰਦੀਆਂ ਨੈਟਵਰਕ ਵਾਸਤੇ ਹੁੰਦੀਆਂ ਨੇ, ਕਿਉਂਕਿ ਇਹਦੇ ਵਿੱਚ ਨੈਟਵਰਕ ਜ਼ਿਆਦਾ ਹੁੰਦੇ ਆ, ਹੋਸਟ ਘੱਟ ਹੁੰਦੇ ਆ। ਹੁਣ ਤੁਸੀਂ ਆਪ ਹੀ ਦਿਮਾਗ ਲਾ ਲਓ ਵੀ ਜਿਵੇਂ ਹੁਣ ਇੱਕ ਕਾਲਜ ਦੇ ਵਿੱਚ ਕੀ ਹੋ ਸਕਦਾ, ਯੂਜ਼ਰ ਘੱਟ ਹੋ ਸਕਦੇ ਆ, ਲੇਕਿਨ ਨੈਟਵਰਕ ਵੱਧ ਚਾਹੀਦੇ ਆ। ਨੈਟਵਰਕ ਦਾ ਮਤਲਬ ਕੀ ਹੋ ਗਿਆ ਕਿ ਹੁਣ ਮੰਨ ਲਓ ਹੋ ਸਕਦਾ ਵੀ ਮੇਰਾ ਬਿਜ਼ਨਸ ਅਲੱਗ ਹੋਵੇ, ਕਿਸੇ ਕੰਪਨੀ ਦਾ ਬਿਜ਼ਨਸ ਅਲੱਗ ਹੋਵੇ, ਤਾਂ ਇਹਦੇ ਵਿੱਚ ਨੈਟਵਰਕ ਵੱਧ ਚਾਹੀਦੇ ਆ, ਤਾਂ ਯੂਜ਼ਰ ਘੱਟ ਆ। ਠੀਕ ਹੈ, ਤਾਂ ਨੈਟਵਰਕ ਵਾਸਤੇ ਕਿੰਨੀਆਂ ਹੋ ਗਈਆਂ? 3 ਹੋ ਗਈਆਂ। ਤਾਂ ਨੰਬਰ ਆਫ ਨੈਟਵਰਕਸ ਦੇ ਵਾਸਤੇ ਕਿੰਨੀਆਂ ਬਿਟਸ ਹੋ ਗਈਆਂ ਆਪਣੇ ਕੋਲੇ? 8, 8, 16 ਤਾਂ ਇਹ ਹੋ ਗਈਆਂ, 8+8, 16 ਹੋ ਗਈਆਂ, 5 ਆਪਣੇ ਕੋਲੇ ਆ ਬਚ ਗਈਆਂ। ਤਾਂ ਕਿ ਟੋਟਲ ਕਿੰਨੀਆਂ ਹੋ ਗਈਆਂ ਰਾਜੇ? ਤੇ 16 ਤੇ 5 ਤੁਸੀਂ ਕਰੋ। ਠੀਕ ਹੈ ਜੀ, ਆਪਣੇ ਕੋਲ ਕਿੰਨੀਆਂ ਹੋ ਗਈਆਂ ਟੋਟਲ? 29। ਠੀਕ ਹੈ ਜੀ, 16, 17, 18, 19, 20, 21 ਕਿੰਨੀਆਂ ਹੋ ਗਈਆਂ? ਮੈਂ ਕੁਛ ਗਲਤ ਤਾਂ ਨਹੀਂ ਕਰ ਗਿਆ? 8, 8, 16, 17, 18, 19, 20, 21। ਠੀਕ ਹੈ, 21। ਠੀਕ ਹੈ ਜੀ, ਤੇ 22, 23 ਤੇ 24, 8, 24। ਇੱਕ ਮਿੰਟ ਯਾਰ, ਮੈਂ ਕੁਛ 8, 8, 16, 17, 18, 19, 20, 21। ਠੀਕ ਹੈ ਜੀ, 21। ਠੀਕ ਹੈ, ਠੀਕ ਹੈ, 21 ਹੈ, 21 ਬਿਲਕੁਲ ਠੀਕ ਹੈ। ਤਾਂ ਟੋਟਲ ਨੰਬਰ ਆਫ, ਜੇ ਮੈਂ ਪੋਸੀਬਲ ਹੁਣ ਆਪਾਂ ਗੱਲ ਕਰੀਏ ਰਾਜੇ ਕਿੰਨੇ ਬਣਦੇ ਆ ਟੋਟਲ ਨੰਬਰ ਆਫ, ਤਾਂ 2 ਦੀ ਪਾਵਰ ਕਿੰਨੇ ਬਣਦੇ ਰਾਜੇ ਆਪਣੇ ਕੋਲੇ? 21। ਠੀਕ ਹੈ ਜੀ, ਇਹ ਨੈਟਵਰਕ ਬਣਦੇ ਆਪਣੇ ਕੋਲੇ। ਲਗਭਗ ਤੁਸੀਂ ਲਾ ਕੇ ਚੱਲੋ ਇਹ 20 ਲੱਖ ਦੇ ਅਰਾਊਂਡ ਹੁੰਦੇ ਆ, ਲਗਭਗ 20 ਲੱਖ। ਠੀਕ ਹੈ ਜੀ, 20 ਲੱਖ ਦੇ ਅਰਾਊਂਡ ਕੀ ਹੋ ਜਾਣਗੇ ਆਪਣੇ ਕੋਲੇ? ਨੈਟਵਰਕ ਹੋ ਜਾਣਗੇ ਕਲਾਸ ਸੀ ਦੇ ਵਿੱਚ। ਹੁਣ ਜੇ ਨੰਬਰ ਆਫ ਹੋਸਟ ਦੀ ਗੱਲ ਕਰੀਏ ਰਾਜੇ, ਨੰਬਰ ਆਫ ਹੋਸਟ ਕਿੰਨੇ ਹੋਣਗੇ? ਘੱਟ ਹੋਣਗੇ। ਤਾਂ ਕਿੰਨੇ ਹੋ ਗਏ ਆਪਣੇ ਕੋਲੇ? 8 ਬਿਟੀ ਬਚੀਆਂ, ਤਾਂ 2 ਦੀ ਪਾਵਰ ਕਿੰਨੇ ਹੋਣਗੇ? 8। ਤਾਂ ਕਹਿਣ ਦਾ ਮਤਲਬ ਕੀ ਹੁੰਦਾ? 256। ਤਾਂ ਮੈਕਸੀਮਮ 256 ਕੰਪਿਊਟਰ ਆਪਾਂ ਅਟੈਚ ਕਰ ਸਕਦੇ ਹਾਂ, ਹਨਾ, 256 ਇੱਕੋ ਥਾਂ ਤੇ। ਠੀਕ ਹੈ ਜੀ, 256 ਪੋਸੀਬਲ, ਮਤਲਬ ਕਿ ਕੰਬੀਨੇਸ਼ਨ ਬਣਦੇ ਨਾ 256 ਦੇ। ਤਾਂ ਹੁਣ ਜੇ ਆਪਾਂ ਇਹਦੇ ਵਿੱਚੋਂ ਵੀ 2 ਘਟਾ ਲਓ, 254 ਰਹਿ ਜਾਂਦੇ, ਤੁਹਾਨੂੰ ਦੱਸਿਆ 2 ਦਾ ਕਾਰਨ ਕੀ ਹੈ, ਤਾਂ ਇਹ ਚੀਜ਼ ਹੈ। ਤੇ ਇਹਦਾ ਜਿਹੜਾ ਸਬਨੈਟ ਮਾਸਕ ਹੈਗਾ ਰਾਜੇ, ਉਹ ਕੀ ਹੈ? 225.225.225.0। ਠੀਕ ਹੈ, ਸਬਨੈਟ ਮਾਸਕ ਹੁੰਦਾ। ਤਾਂ ਇੱਕ ਵਾਰੀ ਆਪਾਂ ਥੋੜੀ ਥਿਊਰੀ ਪੜ੍ਹਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਇਹਦੇ। ਉਸ ਤੋਂ ਬਾਅਦ ਕਲਾਸ ਈ ਤੇ ਡੀ ਤੁਹਾਨੂੰ ਆਉਂਦਾ ਸੀ, ਤਾਂ ਡੀ ਤੇ ਈ ਕਾਹਦੇ ਵਾਸਤੇ ਯੂਜ਼ ਹੁੰਦੀ ਹੈ, ਤਾਂ ਆ ਚੀਜ਼ ਸਮਝ ਆ ਗਈ। ਹੁਣ ਆਪਾਂ ਦੁਬਾਰਾ ਪੜ੍ਹਦੇ ਹਾਂ, ਠੀਕ ਹੈ, ਤੁਹਾਨੂੰ ਹੁਣ ਵਧੀਆ ਸਮਝ ਆਊਗਾ। ਹੁਣ ਆਪਾਂ ਇਹਨੂੰ ਇੱਕ ਵਾਰੀ ਕਰਦੇ ਹਾਂ ਰੇਜ਼, ਫਿਰ ਸਮਝਦੇ ਹਾਂ। ਠੀਕ ਹੈ, ਚਲੋ ਹੁਣ ਕਲਾਸ ਏ ਦੇ ਵਿੱਚ ਕੀ ਹੈ ਰਾਜੇ ਆਪਣੇ ਕੋਲ? ਕਿੰਨੀਆਂ ਕਲਾਸਿਸ ਨੇ? ਕਲਾਸ ਏ ਤੋਂ ਲੈ ਕੇ ਆਪਣੇ ਕੋਲ ਈ ਤੱਕ ਕਲਾਸਿਸ ਨੇ ਆਪਣੇ ਪੜ੍ਹਨੀਆਂ। ਕਿਹੜੀਆਂ ਰਾਜੇ? ਕਲਾਸ ਏ ਆਪਣੀਆਂ ਆਪਣੀਆਂ ਯੂਜ਼ਰ ਵਾਸਤੇ ਹੁੰਦੀਆਂ ਨੇ, ਡੀ ਤੇ ਈ ਕੀ ਹੈ? ਡੀ ਹੈਗੀ ਆਪਣੀ ਮਲਟੀਕਾਸਟ ਵਾਸਤੇ, ਤੇ ਏ ਹੈ ਐਕਸਪੈਰੀਮੈਂਟਲ ਪਰਪਸ ਵਾਸਤੇ। ਠੀਕ ਹੈ ਜੀ, ਇਹਦੀ ਰੇਂਜ ਜ਼ਰੂਰ ਯਾਦ ਰੱਖਣੀ ਹੈ ਰਾਜੇ। ਈ ਡੀ ਤੇ ਈ ਦੀ ਰੇਂਜ ਵੀ ਮੈਂ ਕਰਵਾ ਦਿੰਦਾ, ਕੋਈ ਚੱਕਰ ਨਹੀਂ, ਜਿਵੇਂ ਮੈਂ ਸੀ ਦੀ ਕਰਵਾਈ ਉਵੇਂ ਇਹਨਾਂ ਦੀ ਕਰਵਾ ਦਿੰਦਾ। ਤਾਂ ਇਹਦੀ ਰੇਂਜ ਤੁਹਾਨੂੰ ਮੈਂ ਦੱਸਦਾ ਰਾਜੇ, 0 ਤੋਂ ਲੈ ਕੇ 127, ਜਾਂ ਫਿਰ 1 ਤੋਂ 1 ਲੈ ਕੇ 127 ਹੈ, ਕਿਉਂਕਿ ਜਿਹੜਾ 127 ਆ ਉਹ ਡਾਇਗਨੋਸ ਪਰਪਸ ਵਾਸਤੇ ਆਪਾਂ ਯੂਜ਼ ਕਰਦੇ ਹਾਂ। 0 ਆਪਾਂ ਯੂਜ਼ ਨਹੀਂ ਕਰ ਸਕਦੇ, ਕਿਉਂਕਿ ਉਹ ਕੰਪਨੀ ਨੇ ਕੀ ਕੀਤਾ ਆਪਣੇ ਕੋਲੇ ਰਿਜ਼ਰਵ ਰੱਖਿਆ ਹੋਇਆ। ਤਾਂ ਕਹਿਣ ਦਾ ਮਤਲਬ ਰੇਂਜ ਕੀ ਬਣ ਗਈ ਇਹਦੀ? 1 ਤੋਂ ਲੈ ਕੇ 126 ਬਣ ਗਈ। ਜਿਹੜਾ ਸਬਨੈਟ ਮਾਸਕ ਕੀ ਹੈ ਰਾਜੇ? 255.0.0.0। ਇਹਦੇ ਵਿੱਚ ਕੀ ਹੈ ਨੈਟਵਰਕ? ਕਿਹੜਾ? ਜਿਹੜਾ ਪਹਿਲਾ ਨੈਟਵਰਕ ਨੂੰ ਦੱਸਦਾ, ਬਾਕੀ ਜਿਹੜੇ 3 ਆਕਟੇਟ ਕਿਹਨੂੰ ਦੱਸਦੇ ਆ ਰਾਜੇ? ਹੋਸਟ ਨੂੰ ਦੱਸਦੇ ਆ। ਇਹਦੀ ਰੇਂਜ ਕਿੰਨੀ? 128 ਤੋਂ 191। ਇਹਦਾ ਸਬਨੈਟ ਮਾਸਕ ਕੀ ਹੈ ਰਾਜੇ? ਪਹਿਲੇ 2 ਨੈਟਵਰਕ ਵਾਸਤੇ ਆ, ਬਾਕੀ 2 ਕੀ ਹੈ? ਹੋਸਟ ਵਾਸਤੇ। ਸੇਮ ਰਾਜੇ 192 ਤੋਂ ਲੈ ਕੇ 223, ਇਹਦੇ ਪਹਿਲੇ 3 ਕੀ ਹੈ? ਨੈਟਵਰਕ ਵਾਸਤੇ ਆ, ਲਾਸਟ ਕੀ ਹੈ? ਹੋਸਟ ਵਾਸਤੇ। ਠੀਕ ਹੈ ਜੀ, ਤਾਂ ਕਲੀਅਰ ਹੈ ਜੀ, ਇਹ ਚੀਜ਼ਾਂ ਹੁੰਦੀਆਂ। ਹੁਣ ਕਲਾਸ ਡੀ ਤੇ ਈ ਦਾ ਤੁਹਾਨੂੰ ਮੈਂ ਦੱਸ ਦਿੰਦਾ ਥੋੜ੍ਹਾ ਜਿਹਾ, ਕਲਾਸ ਡੀ ਤੇ ਈ ਵੀ ਦੱਸ ਦੇਵਾਂ, ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ। ਠੀਕ ਹੈ ਜੀ, 1 ਮਿੰਟ, ਕਲਾਸ ਡੀ ਤੇ ਈ ਵੀ ਤੁਹਾਨੂੰ ਮੈਂ ਕਰਵਾ ਦੇਵਾਂ, ਤੇ ਕਲਾਸ ਸੀ, ਠੀਕ ਹੈ ਜੀ, ਕਲਾਸ ਸੀ ਇਹ ਆਪਾਂ ਕਲਾਸ ਸੀ ਲਿਖੀ ਹੈ, ਇਹਦੇ ਲਿਖ ਦਿੰਦੇ ਆਪਾਂ ਕਲਾਸ ਡੀ। ਠੀਕ ਹੈ ਜੀ, ਤੇ ਇਹ ਆਪਾਂ ਕਰ ਦਿੰਦੇ ਹਾਂ ਜੀ ਕਲਾਸ ਈ। ਥੋੜ੍ਹਾ ਜਿਹਾ ਇਹਦਾ ਵੀ ਆਪਾਂ ਕਰਵਾ ਦਈਏ, ਕਿਉਂਕਿ ਇਹ ਵੈਸੇ ਤਾਂ ਕਦੇ ਡਾਇਰੈਕਟ ਪੁੱਛਦੇ ਵੀ ਕਾਹਦੇ ਵਾਸਤੇ ਯੂਜ਼ ਹੁੰਦੀਆਂ, ਬਟ ਫਿਰ ਵੀ ਕਦੇ ਪੁੱਛ ਲੈਣ ਤਾਂ ਥੋੜ੍ਹਾ ਜਿਹਾ ਪਤਾ ਹੋਣਾ ਚਾਹੀਦਾ। ਹੁਣ ਦੇਖੋ ਜੇ ਕਲਾਸ ਡੀ ਦਾ ਜੇ ਮੈਂ ਪਹਿਲਾਂ ਅਪਡੇਟ ਕਰਾ ਦਿੰਦਾ, ਬਾਕੀ ਤਾਂ ਤੁਹਾਨੂੰ ਸੇਮ ਦੱਸ ਦਿੰਦਾ ਮੈਂ। ਇਹਦੇ ਵਿੱਚ ਕੋਈ ਨੈਟਵਰਕ ਨਹੀਂ ਹੁੰਦਾ, ਕੋਈ ਹੋਸਟ ਨਹੀਂ ਹੁੰਦਾ, ਕਿਉਂਕਿ ਰਿਜ਼ਰਵ ਨੇ।
ਇਹਦੇ ਸਾਰੇ ਸਾਰੇ ਆਪਾਂ ਐਂ ਕਹਿ ਸਕਦੇ ਹਾਂ ਰਿਜ਼ਰਵ ਹੈ, ਇਹਦੇ ਵਿੱਚ ਕੋਈ ਨੈਟਵਰਕ ਨਹੀਂ, ਕੋਈ ਹੋਸਟ ਨਹੀਂ ਹੈਗਾ। ਜਿਵੇਂ ਉਹਦੇ ਵਿੱਚ ਪਹਿਲਾ ਨੈਟਵਰਕ ਵਾਸਤੇ ਤਿੰਨ ਹੋਸਟ ਵਾਸਤੇ ਆ, ਦੋ ਨੈਟਵਰਕ ਵਾਸਤੇ, ਦੋ ਹੋਸਟ ਵਾਸਤੇ, ਤਿੰਨ ਨੈਟਵਰਕ ਵਾਸਤੇ, ਇੱਕ ਹੋਸਟ ਵਾਸਤੇ, ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ ਇਹਦਾ। ਹੁਣ ਇਹਦੇ ਵਿੱਚ ਯਾਦ ਰੱਖਣਾ, ਜਿਹੜੀਆਂ ਪਹਿਲੀਆਂ ਚਾਰ ਹੈਗੀਆਂ ਉਹ ਫਿਫਥ ਨੇ, ਪਹਿਲੀ ਵਨ ਆ, ਦੂਸਰੀ ਵੀ ਵਨ ਆ, ਤੀਸਰੀ ਵਨ ਆ, ਚੌਥੀ ਜੀਰੋ ਹੈ। ਤਾਂ ਕਹਿਣ ਦਾ ਮਤਲਬ ਕੀ ਹੈ, ਪਹਿਲੀਆਂ ਚਾਰ ਕੀ ਨੇ, ਫਿਕਸ ਨੇ। ਤਾਂ ਇਹਦੇ ਵਿੱਚ ਜਿਹੜੀ ਪਹਿਲੀਆਂ ਚਾਰ ਜੇ ਫਿਕਸ ਮੈਂ ਕਹਿ ਲਵਾਂ, ਇੱਕ ਦੋ ਤਿੰਨ, ਇਹ ਚਾਰ ਤਾਂ ਫਿਕਸ ਹੀ ਹੋ ਗਈਆਂ, ਪਿੱਛੇ ਕਿੰਨੀਆਂ ਬੱਚੀਆਂ, ਚਾਰ ਹੀ ਬੱਚੀਆਂ ਮੇਰੇ ਕੋਲੇ, ਤਾਂ ਇਹ ਚਾਰ ਹੀ ਜੀਰੋ ਹੋ ਸਕਦੀਆਂ ਨੇ ਰਾਜੇ। ਤਾਂ ਲਾਸਟ ਦੇ ਵਿੱਚ ਮੈਂ ਜੇ ਗੱਲ ਕਰਾਂ, ਇਹ ਪਹਿਲੀਆਂ ਚਾਰ ਤਾਂ ਫਿਕਸ ਨੇ, ਬਾਕੀ ਜਿਹੜੀਆਂ ਚਾਰ ਉਹ ਸਾਰੀਆਂ ਵਨ ਹੋ ਸਕਦੀਆਂ। ਤਾਂ ਕਹਿਣ ਦਾ ਮਤਲਬ ਜੇ ਤੁਸੀਂ ਇਹਨੂੰ ਡੈਸੀਮਲ 'ਚ ਕਨਵਰਟ ਕਰੋਗੇ 224 ਬਣੂਗਾ, ਜੇ ਇਹਨੂੰ ਡੈਸੀਮਲ 'ਚ ਕਨਵਰਟ ਕਰੋਗੇ ਤਾਂ ਕਿੰਨਾ ਬਣੂਗਾ, 239 ਬਣੂਗਾ। ਤਾਂ ਇਹ ਕਲਾਸ ਡੀ ਹੋ ਗਈ ਤੁਹਾਡੀ। ਸੇਮ ਵੇ ਰਾਜੇ, ਕਲਾਸ ਡੀ ਦੇ, ਕਲਾਸ ਈ ਦੇ ਵਿੱਚ ਵੀ ਇਹ ਕਲਾਸ ਈ ਹੈ, ਠੀਕ ਹੈ। ਕਲਾਸ ਈ ਦੇ ਵਿੱਚ ਵੀ ਕੀ ਹੈ ਤੁਹਾਡਾ, ਸੇਮ ਉਹੀ ਨੈਟਵਰਕ ਜਿਵੇਂ ਇਹ ਸਾਰੀਆਂ ਉਹਦੇ ਵਾਸਤੇ ਹੈ, ਰਿਜ਼ਰਵ ਨੇ। ਤਾਂ ਜੇ ਇਹਦੇ ਵਿੱਚ ਮੈਂ ਪਹਿਲੀਆਂ ਚਾਰਾਂ ਦੀ ਗੱਲ ਕਰਾਂ, ਤਾਂ ਚਾਰੇ ਕੀ ਨੇ, ਵਨ ਵਨ ਵਨ, ਚਾਰ ਫਿਕਸ ਨੇ ਵਨ ਵਨ, ਤੇ ਬਾਕੀ ਚਾਰ ਕੀ ਹੈ, ਪੋਸੀਬਲ ਕੰਬੀਨੇਸ਼ਨ ਬਣਾ ਸਕਦੇ ਹਾਂ ਆਪਾਂ। ਤਾਂ ਕਹਿਣ ਦਾ ਮਤਲਬ ਇਸ ਤਰ੍ਹਾਂ ਆਪਾਂ ਇਹਨੂੰ ਯੂਜ਼ ਕਰਦੇ ਹਾਂ। ਚਲੋ ਹੁਣ ਆਪਾਂ ਇਹਨੂੰ ਪੜ੍ਹਦੇ ਹਾਂ ਰਾਜੇ। ਹੁਣ ਇਹਦੇ ਵਿੱਚ ਜਿਹੜੀ ਰੇਂਜ ਹੈਗੀ, ਰੇਂਜ ਤੁਸੀਂ ਇੱਕ ਤਾਂ ਰੇਂਜ ਯਾਦ ਰੱਖਣੀ ਹੈ ਰਾਜੇ, ਕਲਾਸ ਇਹ 224 ਤੋਂ 247 ਬਣਦੀ ਹੈ, 240 ਤੋਂ 255 ਬਣਦੀ ਹੈ, 247 ਬਣਦੀ ਰਾਜੇ। ਸ਼ਾਇਦ ਮੈਂ ਉੱਥੇ ਨਾ ਕੁਛ ਗਲਤ ਲਿਖ ਗਿਆ, ਕਿੰਨੀ ਲਿਖ ਕੇ ਗਿਆ ਮੈਂ, ਨਹੀਂ 247 ਲਿਖ ਕੇ ਗਿਆ, ਠੀਕ ਹੈ, 247 ਬਣਦੀ ਹੈ। ਤਾਂ ਲਾਸਟ ਵਾਲੇ ਦੀ ਕੀ ਬਣਦੀ ਹੈ ਰਾਜੇ ਤੁਹਾਡੀ, 247 ਤੋਂ 240 ਤੋਂ 255। ਹੁਣ ਸਬਨੈਟ ਮਾਸਕ ਦੇ ਵਿੱਚ ਕੁਛ ਵੀ ਨਹੀਂ ਹੁੰਦਾ ਗਾ, ਠੀਕ ਹੈ, ਤੁਹਾਨੂੰ ਦੱਸਿਆ ਇਹ ਤਾਂ ਰਿਜ਼ਰਵ ਨੇ ਕਲਾਸਾਂ। ਤਾਂ ਆ ਸਬਨੈਟ ਮਾਸਕ ਯਾਦ ਰੱਖਣੀ ਹੈ, ਇੱਕ ਰੇਂਜ ਯਾਦ ਰੱਖਣੀ ਹੈ, ਕਲਾਸ ਏ ਬੀ ਸੀ ਰੱਖਣੀ ਹੈ। ਹੁਣ ਨੈਕਸਟ ਜਿਹੜੀ ਪੜ੍ਹਨ ਵਾਲੀ ਚੀਜ਼ ਹੈ, ਤੁਹਾਨੂੰ ਮੈਂ ਅੱਗੇ ਪੜ੍ਹਾਉਣਾ, ਜੋ ਚੀਜ਼ ਤੁਹਾਨੂੰ ਮੈਂ ਹੁਣ ਬੋਲੀ ਆ ਤੁਸੀਂ ਪੜ੍ਹਨੀ ਆ। ਕਹਿੰਦਾ ਜੀ ਆਈ ਪੀ ਡਰੈਸ, ਜੇ ਮੈਂ ਕਲਾਸ ਏ ਦੀ ਗੱਲ ਕਰਾਂ, ਜਿਹੜੀਆਂ ਪਹਿਲੀਆਂ 8 ਬਿੱਟ ਨੇ, ਜਿਹੜੀਆਂ ਪਹਿਲੀਆਂ 8 ਬਿੱਟ ਨੇ ਰਾਜੇ, ਕਿਹਨੂੰ ਰਿਪ੍ਰੈਜੈਂਟ ਕਰਦੀਆਂ ਨੇ, ਨੈਟਵਰਕ ਪਾਰਟ ਨੂੰ। ਤੁਹਾਨੂੰ ਮੈਂ ਕਰਵਾ ਕੇ ਗਿਆ ਨਾ ਪਹਿਲਾਂ, ਜਿਵੇਂ ਹੁਣ ਜਿਹੜੀਆਂ ਚਾਰ ਹੈਗੇ, ਚਾਰ ਓਕਟੇਟ ਬਣਦੇ ਆ, ਉਹਦੇ ਵਿੱਚ ਜਿਹੜਾ ਪਹਿਲਾ ਓਕਟੇਟ ਹੈਗਾ ਰਾਜੇ, ਉਹ ਕਿਹਦਾ ਹੈਗਾ, ਨੈਟਵਰਕ ਦਾ ਹੈਗਾ, ਬਾਕੀ ਜਿਹੜੇ ਹੈਗੇ ਉਹ ਕਿਹਦੇ ਹੈਗੇ ਆ, ਹੋਸਟ ਦੇ ਹੈਗੇ ਆ। ਤਾਂ ਕਹਿੰਦਾ ਵਾਇਲ ਦਾ ਰਿਮੇਨਿੰਗ 24 ਬਿੱਟ ਰਿਪ੍ਰੈਜੈਂਟ ਦਾ ਹੋਸਟ ਪਾਰਟ। ਹੋਸਟ ਕੀ ਹੁੰਦਾ ਰਾਜੇ, ਯੂਜ਼ਰ ਪਾਰਟ, ਆਪਾਂ ਯੂਜ਼ਰ ਪਾਰਟ ਕਹਿ ਸਕਦੇ ਇਹਨੂੰ, ਠੀਕ ਹੈ, ਨਾਲ ਨਾਲ ਪੜ੍ਹਨਾ। ਹੁਣ ਕਲਾਸ ਬੀ ਦੀ ਗੱਲ ਕਰੀਏ ਰਾਜੇ, ਜਿਹੜੀ ਪਹਿਲੀਆਂ 16 ਬਿੱਟ ਹੈਗੀਆਂ ਰਾਜੇ, ਉਹ ਕਿਹਨੂੰ ਰਿਪ੍ਰੈਜੈਂਟ ਕਰਦੀਆਂ ਨੇ, ਤੁਹਾਨੂੰ ਨੈਟਵਰਕ ਨੂੰ ਕਰਦੀਆਂ, ਜਿਹੜੀਆਂ ਬਾਕੀ 16 ਬਚੀਆਂ ਕਿਹਨੂੰ ਰਿਪ੍ਰੈਜੈਂਟ ਕਰਦੀਆਂ, ਹੋਸਟ ਨੂੰ ਕਰਦੀਆਂ, ਯੂਜ਼ਰ ਨੂੰ ਕਰਦੀਆਂ। ਕਲਾਸ ਸੀ ਦੇ ਵਿੱਚ ਕੀ ਹੈ ਰਾਜੇ, ਪਹਿਲੀਆਂ ਜਿਹੜੀਆਂ 3 ਹੈਗੀਆਂ, 24 8 8 8, ਹੈ ਨਾ, 24 ਕੀ ਰਿਪ੍ਰੈਜੈਂਟ ਕਰਦੇ ਨੈਟਵਰਕ ਤੇ, ਲਾਸਟ 8 ਕਿਹਨੂੰ ਕਰਦੀਆਂ ਨੇ, ਹੋਸਟ ਨੂੰ ਕਰਦੀਆਂ ਨੇ। ਤੇ ਆਹ ਸਲਾਈਡ ਤੁਹਾਨੂੰ ਸਮਝ ਆ ਗਈ ਹੋਗੀ ਬਹੁਤ ਸੌਖੇ ਢੰਗ ਦੇ ਨਾਲ, ਜੋ ਚੀਜ਼ ਮੈਂ ਬੋਲੀ ਹੈ, ਐਕਸਪੈਰੀਮੈਂਟ ਕਰਵਾਇਆ, ਉਹ ਤੁਹਾਨੂੰ ਇਸ ਥਿਓਰੀਟੀਕਲ ਦੇ ਵਿੱਚ ਸਮਝ ਆ ਗਿਆ ਹੋਊਗਾ। ਹੁਣ ਨੈਕਸਟ ਗੱਲ ਕਰਦੇ ਹਾਂ ਆਪਾਂ। ਹੁਣ ਤੁਹਾਨੂੰ ਮੈਂ ਐਗਜ਼ਾਮਪਲ ਦੱਸਦਾ, ਦੇਖੋ ਉਹਨੇ ਐਗਜ਼ਾਮਪਲ ਲੈ ਲਈ, ਕਹਿੰਦਾ ਜੀ 10.50.120.7। ਤੁਸੀਂ ਦੱਸ ਸਕਦੇ ਹੋ ਕਿਹੜੀ ਕਲਾਸ ਨੂੰ ਬਿਲੋਂਗ ਕਰਦਾ, ਤੁਸੀਂ ਸੌਖਾ ਦੱਸ ਦਿਓਗੇ ਕਲਾਸ ਏ ਨੂੰ ਬਿਲੋਂਗ ਕਰਦਾ, ਕਿਉਂ, ਕਿਉਂਕਿ ਜਿਹੜਾ ਪਹਿਲਾ ਜਿਹੜਾ ਹੈਗਾ, ਦੇਖੋ ਪਹਿਲਾ ਕੀ ਹੈ, ਨੈਟਵਰਕ ਨੂੰ ਕੀ ਹੈ, ਰਿਪ੍ਰੈਜੈਂਟ ਕਰ ਰਿਹਾ। ਜਿਹੜਾ ਪਹਿਲਾ ਓਕਟੇਟ ਹੈ, ਮੰਨ ਲਓ ਏ 50 ਹੈ, ਏ 120 ਹੈ, ਏ 7 ਹੈ, ਤਾਂ ਇਹ ਵੀ 8 ਬਿੱਟ ਦਾ ਅਲੱਗ ਹੈ, ਇਹ 8 ਬਿੱਟ ਦਾ ਅਲੱਗ ਹੈ, ਇਹ 8 ਬਿੱਟ ਦਾ ਅਲੱਗ ਹੈ, ਇਹ 8 ਬਿੱਟ ਦਾ ਅਲੱਗ ਹੈ। ਤਾਂ ਪਹਿਲਾ ਕਿਹਨੂੰ ਕਰਦਾ, ਨੈਟਵਰਕ ਨੂੰ ਕਰਦਾ। ਤਾਂ ਨੈਟਵਰਕ ਤੋਂ ਪਤਾ ਲੱਗ ਗਿਆ ਆਪਾਂ ਨੂੰ ਰੇਂਜ, ਤਾਂ ਇਹ ਕਿੰਨਾ 10 ਹੈ, ਡੈਸੀਮਲ ਦੇ ਵਿੱਚ 10 ਹੈ। ਤਾਂ ਰੇਂਜ ਕੀ ਉਹਦੀ, 0 ਤੋਂ 127। ਤਾਂ 10 ਕਿਹਨੂੰ ਬਿਲੋਂਗ ਕਰਦਾ, ਇਹਨੂੰ ਕਰਦਾ। ਤਾਂ ਮਤਲਬ ਕੀ ਹੋ ਗਿਆ, ਕਲਾਸ ਏ ਨੂੰ ਬਿਲੋਂਗ ਕਰਦਾ। ਕਹਿੰਦਾ ਬਿਕੋਜ਼ ਦਿਸ ਇਜ਼ ਏ ਕਲਾਸ ਏ ਐਡਰੈਸ, ਦਾ ਫਸਟ ਨੰਬਰ 10 ਰਿਪ੍ਰੈਜੈਂਟ ਦਾ ਨੈਟਵਰਕ ਪਾਰਟ, ਵਾਇਲ ਦਾ ਰਿਮੇਨਿੰਗ ਐਡਰੈਸ ਰਿਪ੍ਰੈਜੈਂਟ ਦਾ ਹੋਸਟ ਪਾਰਟ। ਤਾਂ ਦਿਸ ਮੀਨਸ ਦੈਟ ਦਾ ਆਰਡਰ ਆਫ ਡਿਵਾਈਸ ਟੂ ਬੀ ਔਨ ਦਾ ਸੇਮ ਨੈਟਵਰਕ, ਦਾ ਫਸਟ ਨੰਬਰ ਆਈ ਪੀ ਐਡਰੈਸ ਹੈਜ਼ ਦਾ ਸੇਮ ਫੋਰ ਦਾ ਬੋਥ ਡਿਵਾਈਸਿਸ। ਤਾਂ ਹੋ ਸਕਦਾ ਵੀ ਇੱਕ ਡਿਵਾਈਸ ਹੈ 7 ਨੰਬਰ, ਇੱਕ ਡਿਵਾਈਸ ਹੋਵੇ ਲਾਈਕ 10.47.8.4। ਤਾਂ ਇਹ ਆਪਾਂ ਇੱਥੋਂ ਪਤਾ ਲੱਗ ਗਿਆ ਵੀ ਇਹ ਦੋਨੇ ਡਿਵਾਈਸ ਕਿਹਨੂੰ ਰਿਪ੍ਰੈਜੈਂਟ ਕਰ ਰਹੀਆਂ ਨੇ, ਸੇਮ ਨੈਟਵਰਕ ਨੂੰ ਰਿਪ੍ਰੈਜੈਂਟ ਕਰ ਰਹੀਆਂ ਨੇ। ਹੁਣ ਜੇ ਇੱਕ ਲਿਖਿਆ ਹੋਵੇ 11.5.4.3, ਤਾਂ ਸੇਮ ਨੈਟਵਰਕ ਨਹੀਂ ਹੈਗਾ, ਇਹ ਨੈਟਵਰਕ ਅਲੱਗ ਹੈ, ਇਹ ਨੈਟਵਰਕ ਅਲੱਗ ਹੈ। ਤਾਂ ਇਸ ਤਰ੍ਹਾਂ ਆਪਾਂ ਨੈਟਵਰਕ ਦਾ ਪਤਾ ਲਗਾ ਸਕਦੇ ਹਾਂ ਰਾਜੇ। ਤਾਂ ਇਸ ਤੋਂ ਇਲਾਵਾ ਆਪਾਂ ਕਲਾਸ ਦਾ ਪਤਾ ਲਗਾ ਸਕਦੇ ਹਾਂ। ਹੁਣ ਨੈਟਵਰਕ ਦਾ ਪਤਾ ਕਿਵੇਂ ਲਗਾਉਂਦੇ ਹੋ, ਸਬਨੈਟ ਮਾਸਕ ਤੋਂ ਲਗਾਉਂਦੇ ਹੋ, ਮੈਂ ਤੁਹਾਨੂੰ ਬਾਅਦ 'ਚ ਦੱਸ ਦੂੰਗਾ, ਠੀਕ ਹੈ। ਵੈਸੇ ਉਹ ਐਗਜ਼ਾਮ 'ਚ ਨਹੀਂ ਪੁੱਛਦੇ ਹੁੰਦੇ। ਤਾਂ ਚਲੋ ਨੈਕਸਟ ਚੱਲਦੇ ਆਪਾਂ, ਤਾਂ ਤੁਹਾਨੂੰ ਚੀਜ਼ ਸਮਝ ਆ ਗਈ ਹੋਊਗੀ। ਹੁਣ ਸੇਮ ਰਾਜੇ, ਇਹ ਆਪਾਂ ਨੂੰ ਪਤਾ ਲੱਗ ਗਿਆ ਵੀ ਕਿਹੜੀ ਕਲਾਸ ਨੂੰ ਬਿਲੋਂਗ ਕਰਦੇ ਹਾਂ ਆਪਾਂ, ਬੀ ਨੂੰ। ਕਿੱਥੋਂ ਪਤਾ ਲੱਗ ਗਿਆ, ਜਿਹੜਾ 172 ਆ, ਕਿਉਂਕਿ ਇਹਦੀ ਰੇਂਜ ਜਿਹੜੀ ਹੈਗੀ, ਬੀ ਦੀ ਰੇਂਜ ਕਿੰਨੀ ਹੈਗੀ ਹੈ ਤੁਹਾਨੂੰ ਦੱਸਿਆ, ਉਹ ਕਿੱਥੋਂ ਸਟਾਰਟ ਹੁੰਦੀ ਹੈ ਰਾਜੇ, 128 ਤੋਂ ਸਟਾਰਟ ਹੁੰਦੀ ਹੈ, ਤਾਂ 223 ਤੱਕ ਚੱਲਦੀ ਹੈ ਸ਼ਾਇਦ, ਠੀਕ ਹੈ ਜੀ। ਜੋ ਵੀ ਰੇਂਜ ਹੈਗੀ, ਮੇਰੇ ਵੀ ਦਿਮਾਗ 'ਚ ਨਹੀਂ ਹੈਗਾ ਰੇਂਜ ਉਹਦੀ ਬੀ ਦੀ ਚੱਲਦੀ ਹੈ, ਤੁਹਾਨੂੰ ਯਾਦ ਕਰ ਲਓ, ਚਾਹੇ ਤੁਸੀਂ ਇਹ ਚੀਜ਼ 191 ਤੱਕ ਚੱਲਦੀ ਹੈ, ਠੀਕ ਹੈ। ਤਾਂ ਕਲਾਸ ਬੀ ਨੂੰ ਕੀ ਕਰਦਾ ਰਾਜੇ, ਇਹ ਬਿਲੋਂਗ ਕਰਦਾ, ਠੀਕ ਹੈ, ਕਿਹੜਾ, ਜਿਹੜਾ ਆਪਾਂ ਐਡਰੈਸ ਮੈਂ ਹੁਣ ਬੋਲਿਆ, ਤੇ ਕਲਾਸ ਬੀ ਨੂੰ ਬਿਲੋਂਗ ਕਰਦਾ 172 ਤੱਕ, ਠੀਕ ਹੈ ਜੀ। ਤੇ ਜੇ ਮੈਂ ਇੱਥੇ ਗੱਲ ਕਰਾਂ ਇਹ ਨੈਟਵਰਕ ਦਾ, 172 ਤੋਂ ਕੀ ਪਤਾ ਲੱਗਦਾ ਆਪਾਂ ਨੂੰ, ਨੈਟਵਰਕ ਪਾਰਟ ਹੈ, ਪਹਿਲੇ ਦੋ ਤੋਂ ਕੀ ਪਤਾ ਲੱਗਦਾ, ਨੈਟਵਰਕ ਪਾਰਟ ਹੈ। ਹੁਣ ਦੇਖੋ, ਸਪੋਜ਼ ਜਿਹੜਾ ਆ ਪਹਿਲੇ ਦੋ ਹੈਗੇ ਆ, ਇਹ ਨੈਟਵਰਕ ਪਾਰਟ ਨੂੰ ਕਰਦੇ ਆ, ਲਾਸਟ ਦੋ ਕਿਹਨੂੰ ਕਰਦੇ ਰਾਜੇ, ਹੋਸਟ ਪਾਰਟ ਨੂੰ ਕਰਦੇ ਆ। ਹੁਣ ਜਿਵੇਂ ਆ ਲਿਖਿਆ ਹੋਇਆ 172.55
राजे डी राजे अपने को तीन बिट की ने अपने को वन ने लास्ट जीरो है तो ई राजे सारिया की अपने को ऑन है ठीक है जी। ये चीज याद रखनी है, ये चीज लिखी गई है तुम्हारे सामने। जीरो का मतलब की होंगे ऑफ होंगे, वन का मतलब की होंगे ऑन होंगे, जो तुम मैं दसा प्रीफिक्स की गल कर रहा मैं ठीक है जी। गल समझ आ गई, तो यह सारा देखो लिखा हुआ ए की पहली बिट जीरो है, बी की वन से जीरो होंगी है, सी की वन वन जीरो होंगी है, डी की वन ट्रिपल वन जीरो होंगी है, डी की सारिया जीरो होंगी सारे वन होंगे है। ये सारे ऑन हो गए, फर्स्ट थ्री ऑन हो गए, लास्ट की हो गया ऑफ, दो ऑन से एक ऑफ, एक ऑन एक ऑफ से एक ही ऑफ ही होंगे। तो आ सारी नोटेशन होगी राजे थोड़ी ठीक है जी। 192 क्लीयर है जी, थोड़ा सारा कुछ सिस्टम सेगा। हम आप सबनेट मास्क की गल करते हैं राजे, सबनेट मास्क तो वरतते हैं, सबनेट मास्क होंगे राजे जिम्मे हम इंटरनली किन्ने सारे कंप्यूटर होंगे भी कि नैटवर्क में बिलोंग करता है, जो मतलब हम नैटवर्क के लिए लभना होटवर्क में बिलोंग करता है तो वास्ते सबनेट मास्क यूज होंगे। कहता जी आईपी ड्रैसिज यूज एंड अडिशनल कंपोनेंट टू डिस्टिंग्विश बिटवीन द नैटवर्क ड्रैसिज एंड होस्ट ड्रैसिज। हम जिम्मे मान लो पता कि लगेगा भी यह नैटवर्क ड्रैस है, होस्ट ड्रैस है। हम जिम्मे मान लो मैं इतने लिख दवा 192.0.0.0, मैं लिख दवा 192.0.0.1 तो अपन कंप्यूटर नहीं पता लगता भी यह नैटवर्क के होस्ट है, इन नैटवर्क के होस्ट केड़ा, वो किसी मदद करेगा, किसी मदद लगेगा, वो एक नवे कंपोनेंट की मदद लगेगा जिन्होंने आप कहेंगे सबनेट मास्क कहेंगे। इन द सिंपल वर्ड कहना सबनेट मास्क टेल हाउ मैनी बिट्स इन द आईपी ड्रेसिज आर यूज एज ए नैटवर्क ड्रैस एंड हाउ मैनी बिट्स आर लैफ्ट फॉर द होस्ट। जिम्मे थोड़ा मैं दसिया भी मैं हम तो आपको तो पता लग गया, इंसान को तो पता लग गया जिन्हिया पहले 8 बिट ने नैटवर्क वास्ते ने, बाकी जी 24 है कि होस्ट वास्ते है, बट लेकिन कंप्यूटर को पता लगेगा राजे सबनेट मास्क को पता लगेगा। तो सबनेट मास्क का मतलब की होंगे देखो, हम जिम्मे मान लो यह मैं दसदा देखो ए क्लास ए की गल करिए, क्लास ए पहलिया किन्ने 8 बिट, जिम्मे 8 बिट की गल करा, फस्ट बिट, सैकेंड बिट, थर्ड बिट, फोर्थ बिट, फिफ्थ बिट, सिक्स बिट, सैवन बिट से 8 बिट। तो यह मैं जो मैं सारे वन भर देव ठीक है, इनू मैं जो मैं इतने मैं सारे वन भर देव ना, सारे वन भर देव तो यह की बनूगा 255 बन जूगा। तो कहने का मतलब कि यह सबनेट मास्क की दसदा यह कि नैटवर्क वास्ते बिट्स ने, बाकी सारिया की ने 0 0 मतलब कि वो अपनी फ्लैक्सीबल ने कि वास्ते ने यूजर वास्ते। तो कहने का मतलब जो सबनेट मास्क की बनता राजे 255 बनता है, उसके बाद की है तीन की ने अपनी होस्ट वास्ते ने, पहलियां दो की है नैटवर्क वास्ते, लास्ट दो की वास्ते ने होस्ट वास्ते ने, पहलियां तीन की वास्ते नैटवर्क वास्ते ने, लास्ट की वास्ते होस्ट वास्ते। तो इस तरह यह काम करता है, बाकी किवें काम करता है जो कहने चलो एक एक्सपैरीमेंट तुम्हें करके दिखा दें, कई बार थोड़े दिमाग रह जाऊगी सर ने सू करवाया ही नहीं गा। तो सबनेट मास्क याद रख लियो ठीक है जी। आने एक एग्जाम्पल करवा दिना मैं भी सबनेट मास्क किमें दसदा भी नैटवर्क के किमें पता लगता है, तो एक मैं तुम्हें एक्सपैरीमेंट करके दिखा दिना छोटा जहा। वैसे तो इन डिटेल जाने की जरूरत नहीं है, बट यह कई बार बंद के दिमाग च आता है, कई बार कोई बच्चा सीखना चाहता होंगे। तो मैं क्लास ए की एग्जाम्पल करवा दिना, सपोज मैं तुम्हें क्लास ए दसिया जिम्मे गूगल कंपनी है, मैं क्लास ए की एग्जाम्पल लै लैना, क्लास ए है मान लो कोई क्लास ए है, क्लास ए थोड़ा पता कि जो पहला है राजे की है नैटवर्क वास्ते फिक्स है, उसमें मान लो पहली 0 तो फिक्स होगी, बाकी मैं जो लै रहा सपोज मैं लै रहा 1 0 1 2 3 4 5 6 7 पहली तो फिक्स ही है राजे, बाकी जो 7 के मैं कि लै लिया जो इन कन्वर्ट करूंगा तो राजे की ना बन जूगा 64 बन जूगा, की बन जूगा राजे 64 डेसिमल कन्वर्ट करांगे ना 1 0 1 2 3 4 5 6 2 की पावर 0 1 2 3 4 5 6 बाकी सारे 0 ही है, 6 में करांगे तो 64, तो कहने मतलब डेसिमल से 64 बनता है। तो बाकी जो 3 है राजे वो किसके वास्ते ने, होस्ट वास्ते ने ठीक है। तो कहने का मतलब जी मैं पहली हैगी है राजे, जो मैं पहली बनानी चाहवा तो मेरा जो हम आईपी एड्रैस की बनूगा राजे 64.0.0.0 यह की बन गया मेरा एक नैटवर्क बन गया। कहना मतलब एक कंपनी है गूगल कंपनी है कोई कंपनी है उसका जो नैटवर्क बनया वो की बनया 64.0.0.0 तो एक ही है क्लास ए नूं बिलोंग करता है। हुण मान लो ये मैं कोई होर लै लिया, जिम्मे मान लो मैं लै लिया 64.0.0.12 लै लिया, तो मतलब कि मेरे को 12वां नंबर होस्ट है, 13वां नंबर होस्ट है, बट कंप्यूटर को पता लगेगा भी होस्ट एड्रैस है, यह नैटवर्क एड्रैस है, तो सबनेट मास्क की लगेगा राजे मदद लगेगा, किमें मदद लेंदा राजे थोड़ा मैं दस दिना। सपोज हम देखो
ਇਹਦੇ ਵਿੱਚ ਜੇ ਸਟਾਰਟਿੰਗ ਦੇ ਵਿੱਚ ਗੱਲ ਕਰੀਏ ਤਾਂ ਸਟਾਰਟਿੰਗ ਵਾਲਾ ਜਿਹੜਾ ਹੋਊਗਾ ਰਾਜੇ, ਜੇ ਪਹਿਲਾ ਨੈਟਵਰਕ ਦੀ ਗੱਲ, ਪਹਿਲੇ ਹੋਸਟ ਦੀ ਗੱਲ ਕਰੀਏ ਤਾਂ ਪਹਿਲਾ ਹੋਸਟ ਕੀ ਹੋ ਸਕਦਾ, 1 ਹੋ ਸਕਦਾ, ਇਸ ਤਰ੍ਹਾਂ 2, 3, ਤਾਂ ਮੈਕਸਿਮਮ ਕੀ ਹੋ ਸਕਦਾ ਰਾਜੇ 64.255.255.255 ਦਾ ਮਤਲਬ ਕੀ ਹੈ ਰਾਜੇ, ਸਾਰੇ ਸਾਰੇ 8 ਦੇ 8 1 ਹੋ ਜਾਣ। ਜੇ ਮੰਨ ਲਓ ਹੁਣ ਆਹ ਔਕਟੇਟ ਹੈ ਨਾ ਮੇਰੇ ਕੋਲੇ, 1, 8, 1, 2, 3, 4, 5, 6, 7, 8, ਤਾਂ 8 ਦੇ 8 ਵਿੱਚ ਜੇ ਸਾਰੀਆਂ 1 ਹੋ ਜਾਣਗੀਆਂ 255 ਬਣਦਾ ਹੈ। ਤਾਂ ਕਹਿਣ ਦਾ ਮਤਲਬ ਲਾਸਟ ਵਾਲਾ ਜੇ ਜਿਹੜਾ ਸਟਾਰਟਿੰਗ ਵਾਲਾ ਮੇਰਾ ਜਿਹੜਾ ਇਸ ਕੰਪਨੀ ਦੇ ਵਿੱਚ ਜਿਹੜਾ ਸਟਾਰਟਿੰਗ ਵਾਲਾ ਹੋਸਟ ਹੋਊਗਾ ਉਹਦਾ ਐਡਰੈਸ ਕੀ ਹੋਊਗਾ, 64.0.0.1 ਜਿਹੜਾ ਮੈਕਸੀਮਮ ਐਡਰੈਸ ਹੋ ਸਕਦਾ ਰਾਜੇ, ਸਾਰੇ 1 ਹੋ ਸਕਦੇ ਨਾ, ਉਸ ਤੋਂ ਜ਼ਿਆਦਾ ਕੰਬੀਨੇਸ਼ਨ ਕੋਈ ਹੋ ਨਹੀਂ ਸਕਦਾ ਹੈਗਾ। ਤਾਂ 64.255.255.255 ਤਾਂ ਇਸ ਤਰ੍ਹਾਂ ਮੇਰੇ ਮੈਕਸੀਮਮ ਹੋ ਸਕਦਾ, ਠੀਕ ਹੈ। ਤਾਂ ਹੁਣ ਹੁਣ ਇਹਦੇ ਵਿੱਚ ਕੀ ਹੈ ਰਾਜੇ, ਤੁਹਾਨੂੰ ਮੈਂ ਦੱਸਿਆ ਜਿਹੜਾ ਆਹ 00 ਵਾਲਾ ਹੈਗਾ ਤੇ ਆਹ ਵਾਲਾ ਹੈਗਾ, ਇਹ ਤਾਂ ਕੰਪਨੀ ਫਿਕਸ ਰੱਖਦੀ ਆਪਦੇ ਕੋਲੇ, ਇਹ ਆਪਾਂ ਲੈ ਨਹੀਂ ਸਕਦੇ ਗੇ, ਠੀਕ ਹੈ। ਇਹ ਤੁਹਾਨੂੰ ਮੈਂ ਦੱਸੀ ਸੀ ਗੱਲ। ਹੁਣ ਨੈਟਵਰਕ ਦਾ ਕੋਈ ਮਤਲਬ ਲੱਗਦਾ ਮਾਸਕ ਤੋਂ ਤੇ ਨੈਟਵਰਕ ਤੋਂ ਆਪਾਂ ਕਿਵੇਂ ਪਤਾ ਲਗਾਵਾਂਗੇ, ਉਹ ਤੁਹਾਨੂੰ ਮੈਂ ਦੱਸਦਾ, ਠੀਕ ਹੈ। ਮੇਨ ਚੀਜ਼ ਤੁਹਾਨੂੰ ਉਹੀ ਕਰਾਉਣੀ ਆ। ਤਾਂ ਇਹ ਚੀਜ਼ ਤੁਹਾਨੂੰ ਮੈਂ ਇੱਕ ਵਾਰ ਇੱਥੇ ਅਰੇਜ਼ਰ ਥੋੜੀ ਚਲਾ ਲਵਾਂ। ਹੁਣ ਮੰਨ ਲਓ ਇਹ ਨੈਟਵਰਕ ਸੀਗਾ ਆਪਣੇ ਕੋਲੇ, ਇਹ ਨੈਟਵਰਕ ਹੈ, ਇਹ ਤਾਂ ਤੁਹਾਨੂੰ ਤਾਂ ਪਤਾ ਨਾ ਨੈਟਵਰਕ, ਕੰਪਿਊਟਰ ਨੂੰ ਨਹੀਂ ਮੰਨ ਲਓ ਪਤਾ, ਕੰਪਿਊਟਰ ਨੂੰ ਨਹੀਂ ਪਤਾ ਵੀ ਨੈਟਵਰਕ ਕਿਹੜਾ ਹੈ, ਕੰਪਿਊਟਰ ਨੇ ਨੈਟਵਰਕ ਪਤਾ ਕਰਨਾ ਹੈ। ਤਾਂ ਕਿਵੇਂ ਪਤਾ ਕਰੂਗਾ ਰਾਜੇ, ਤੁਹਾਨੂੰ ਦੱਸਦਾ। ਮੰਨ ਲਓ ਉਹਦੇ ਕੋਲ ਇੱਕ ਆਈਪੀ ਐਡਰੈਸ ਆ ਗਿਆ, ਕੰਪਿਊਟਰ ਕੋਲ ਇੱਕ ਆਈਪੀ ਐਡਰੈਸ ਆਇਆ 64.0.0.1, ਮੰਨ ਲਓ ਉਹਦੇ ਕੋਲੇ ਆ ਗਿਆ, ਮੰਨ ਲਓ ਸਪੋਜ਼ ਉਹਦੇ ਕੋਲੇ ਆ ਗਿਆ ਆਪਣੇ ਕੋਲੇ, ਉਹਦੇ ਕੋਲੇ ਆ ਗਿਆ 8 ਨੰਬਰ ਆ ਗਿਆ, ਸਪੋਜ਼ 8 ਨੰਬਰ ਆ ਗਿਆ, ਠੀਕ ਹੈ। ਤੁਸੀਂ ਕੋਈ ਵੀ ਲੈ ਸਕਦੇ ਹੋ, ਮੈਂ 8 ਨੰਬਰ ਲੈ ਲਿਆ। ਹੁਣ ਕੰਪਿਊਟਰ ਨੇ ਪਤਾ ਕਰਨਾ ਵੀ ਇਹ ਆਈਪੀ, ਇਹ ਨੈਟਵਰਕ ਐਡਰੈਸ ਹੈ ਕਿ ਹੋਸਟ ਐਡਰੈਸ ਹੈ, ਉਹ ਕਿਵੇਂ ਪਤਾ ਕਰੂਗਾ ਰਾਜ, ਜਾਂ ਐਂ ਪਤਾ ਕਰੋ ਵੀ ਇਹਦਾ ਆਈਪੀ, ਇਹਦਾ ਨੈਟਵਰਕ ਐਡਰੈਸ ਕੀ ਹੈ, ਜਿਹੜਾ ਇਹ ਆਈਪੀ ਆਇਆ ਇਹ ਕਿਹੜੇ ਨੈਟਵਰਕ ਨੂੰ ਬਿਲੋਂਗ ਕਰਦਾ ਹੈ। ਤਾਂ ਇੱਥੇ ਕੀ ਆਊਗਾ ਰਾਜੇ, ਸਬਨੈਟ ਮਾਸਕ ਆਊਗਾ, ਕੀ ਆਊਗਾ, ਸਬਨੈਟ ਮਾਸਕ ਦੀ ਮਦਦ ਲਊਗਾ। ਤਾਂ ਤੁਹਾਨੂੰ ਪਤਾ ਸਬਨੈਟ ਮਾਸਕ ਕਿੰਨਾ ਹੁੰਦਾ, ਕਲਾਸ ਏ ਦਾ ਸਬਨੈਟ ਮਾਸਕ ਕਿੰਨਾ ਹੁੰਦਾ, 255.0.0.0, ਇਹੀ ਹੁੰਦਾ ਨਾ, ਤੁਹਾਨੂੰ ਮੈਂ ਕਰਾ ਕੇ ਆਇਆ। ਹੁਣ ਇਹ ਦੋਵਾਂ ਦਾ ਕੀ ਕਰਨਾ ਪਊਗਾ, ਆਪਾਂ ਨੂੰ ਐਂਡ ਆਪਰੇਸ਼ਨ ਕਰਾਉਣਾ ਪਊਗਾ, ਠੀਕ ਹੈ। ਬਾਈਨਰੀ ਜਿਵੇਂ ਬਾਈਨਰੀ ਅਰਥਮੈਟਿਕ ਔਰ ਹੁੰਦਾ, ਐਂਡ ਹੁੰਦਾ, ਨੋਰ ਹੁੰਦਾ। ਹੁਣ ਤਾਂ ਮੈਂ ਵੈਸੇ ਦੱਸ ਦਿੰਦਾ, ਐਂਡ ਦਾ ਮਤਲਬ ਹੁੰਦਾ ਐਂਡ ਗੇਟ ਦਾ ਮਤਲਬ ਹੁੰਦਾ 1, 1 ਦੀ ਜਿਹੜੀ ਆਊਟਪੁੱਟ ਹੁੰਦੀ ਹੈ 1 ਹੁੰਦੀ ਹੈ, 1, 0 ਦੀ ਕੀ 0 ਹੁੰਦੀ ਹੈ, 0, 1 ਦੀ ਵੀ 0 ਹੁੰਦੀ ਹੈ, 0, 0 ਦੀ 0 ਹੁੰਦੀ ਹੈ। ਤਾਂ ਹੁਣ ਇਹਨੂੰ ਆਪਾਂ ਬਾਈਨਰੀ 'ਚ ਕਨਵਰਟ ਕਰਨਾ, ਕਿਉਂਕਿ ਕੰਪਿਊਟਰ ਬਾਈਨਰੀ 'ਚ ਕੰਮ ਕਰਦਾ। ਤਾਂ 64 ਨੂੰ ਤੁਹਾਨੂੰ ਪਤਾ ਬਾਈਨਰੀ 'ਚ ਕੀ ਬਣੂਗਾ, 64, ਆਹ 64 ਮੈਂ ਬਣਾਇਆ ਹੋਇਆ ਨਾ ਬਾਈਨਰੀ ਦੇ ਵਿੱਚ, 8 ਬਿਟ ਦੇ ਵਿੱਚ ਲਿਖਣਾ। ਤਾਂ ਜਿਹੜਾ ਆਹ ਹੈਗਾ ਇਹਨੂੰ ਮੈਂ ਲਿਖ ਦਿੰਦਾ, ਇਹਨੂੰ ਆਪਾਂ ਕਿਵੇਂ ਲਿਖਾਂਗੇ, ਪਹਿਲੀ ਤਾਂ ਫਿਕਸ ਹੀ ਹੈ 0, 1, 1, 2, 3, 4, 5, 6, ਟੋਟਲ ਕਿੰਨੀ ਹੋ ਗਈਆਂ, 8 ਬਿਟ ਹੋ ਗਈਆਂ ਨਾ, 1, 2, 3, 4, 5, 6, 7, 8, 8 ਬਿਟ ਹੋ ਗਈਆਂ, ਇਹ ਤਾਂ 8 ਬਿਟ ਹੋ ਗਈਆਂ ਸਾਰੀਆਂ। ਹੁਣ 255 ਨੂੰ ਅਗਰ ਮੈਂ ਲਿਖਣਾ ਤਾਂ ਰਾਜੇ ਕਿ 255 ਕੀ ਹੋਗਾ, ਸਾਰੇ 1 ਹੋਣਗੇ, 255 ਕੀ ਹੋਗਾ ਰਾਜੇ, ਸਾਰੇ 1 ਹੋਣਗੇ, ਠੀਕ ਹੈ। ਤਾਂ ਸਾਰੇ 1 ਲਿਖਣੇ, ਸਾਰੇ 1 ਲਿਖ ਦਿਓ, ਠੀਕ ਹੈ। ਤਾਂ ਚਲੋ ਹੁਣ ਮੈਂ ਤੁਹਾਨੂੰ ਇੱਕ ਮਿੰਟ, ਆ ਦੇਖੋ ਇਹ 64 ਨੂੰ ਮੈਂ ਕਰਤਾ, ਤਾਂ ਡੋਟ ਅਗਲਾ ਕੀ ਹੈ ਮੇਰੇ ਕੋਲ, 0। ਤੁਸੀਂ ਸਾਰੀਆਂ ਜੀ 8 ਦੇ 8 0 ਲਿਖਣੇ, 8 ਦੇ 8 0 ਲਿਖ ਦੋ, ਨਹੀਂ ਤਾਂ ਇਕੱਲੀ ਇਕੱਲੀ 0 ਲਿਖ ਦੋ, ਇਹ ਤੁਹਾਡੀ ਮਰਜ਼ੀ ਹੈ, ਸਮਝ ਗਏ ਮੇਰੀ ਗੱਲ। ਇਹ 4 ਆਕਟੇਟ ਆ ਨਾ ਮੇਰੇ ਕੋਲੇ, ਪਹਿਲਾ ਆਕਟੇਟ ਨੈਟਵਰਕ ਦਾ, ਇਹ ਵੀ ਹੋਸਟ ਦਾ, ਇਹ ਹੋਸਟ ਦਾ, ਇਹ ਹੋਸਟ ਦਾ, ਇਹਨੂੰ ਕੋ ਹੋਸਟ ਦਾ ਸੀਗਾ। ਤਾਂ 64 ਨੂੰ ਤਾਂ ਮੈਂ ਲਿਖਤਾ, ਦੇਖੋ ਪਹਿਲੀ ਬਿਟ 0 ਫਿਕਸ ਹੈ, 1, 0, 0, 0। ਹੁਣ ਜੇ 0 8 ਵਾਰ ਲਿਖਣੀ, 8 ਵਾਰ 0 ਲਿਖ ਦੋ, ਤੇ ਇਕੱਲੀ 0 ਲਿਖੋ ਤਾਂ ਵੀ 0, ਉਹ ਸੇਮ ਮਤਲਬ ਹੈ, .0। ਹੁਣ ਲਾਸਟ ਵਾਲਾ ਮੇਰੇ ਕੋਲ ਕੀ ਹੈ, 8 ਹੈ। ਤਾਂ 8 ਕੀ ਹੁੰਦਾ ਰਾਜੇ, ਤੁਹਾਨੂੰ ਮੈਂ ਦੱਸ ਦਿੰਦਾ, 1, 2, 3, 4 ਤਾਂ 0 ਹੋਣਗੀਆਂ, 1, 2, 3, 4, ਠੀਕ ਹੈ। ਹੁਣ 8 ਤੁਹਾਨੂੰ ਮੈਂ ਕਰਕੇ ਦਿਖਾ ਦਿੰਦਾ ਰਾਜੇ, ਇਹ 8 ਬਣੂਗਾ, ਆਹ ਦੇਖੋ 2 ਦੀ ਪਾਵਰ 0, 2 ਦੀ ਪਾਵਰ 1, 2 ਤੇ 3, 2 ਦੀ ਪਾਵਰ 0, ਇਹ ਸਾਰੇ 0 ਨਾਲ ਮਲਟੀਪਲਾਈ ਕਰਾਂਗੇ ਤਾਂ 0 ਆਉਣਗੇ, 2 ਦੀ ਪਾਵਰ 3 ਕਿੰਨਾ ਹੁੰਦਾ, 8 ਹੁੰਦਾ। ਤਾਂ ਕੀ ਆ, 8 ਨੂੰ ਮੈਂ ਕੀ ਲਿਖਤਾ ਰਾਜੇ, ਜਿਹੜਾ ਆ 8 ਸੀਗਾ ਇਹ ਡੈਸੀਮਲ ਦੇ ਵਿੱਚ ਸੀਗਾ, ਕੰਪਿਊਟਰ ਨੂੰ ਕੀ ਕਰਤਾ, ਬਾਈਨਰੀ 'ਚ ਕਨਵਰਟ ਕਰ ਲਿਆ। ਹੁਣ 255 ਆ ਰਾਜੇ, 255 ਤੁਹਾਨੂੰ ਮੈਂ ਦੱਸਿਆ ਕਦੋਂ ਮੰਨਦਾ, ਜਦੋਂ ਸਾਰੀਆਂ ਕੀ ਹੋਣ, 1 ਹੋਣ। ਤਾਂ 255 ਨੂੰ ਮੈਂ ਰਿਪ੍ਰੈਜੈਂਟ ਕਰਨਾ, ਤਾਂ ਸਾਰੀਆਂ 1 ਕਰਨੀਆਂ, 1, 2, 3, 4, 5, 6, 7, 8 ਦੇ 8 1 ਹੋ ਗਿਆ, .0 ਹੈ, .0 ਹੈ, .0 ਦੇ ਸਾਰੀਆਂ 0 ਲਿਖ ਦੋ, ਠੀਕ ਹੈ, 0, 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
ਸਾਰਾ ਜ਼ੀਰੋ ਆ ਗਿਆ, ਜ਼ੀਰੋ ਨੂੰ ਜ਼ੀਰੋ ਨਾਲ ਕਰਾਂਗੇ ਜ਼ੀਰੋ ਆ ਗਿਆ, ਜ਼ੀਰੋ ਨੂੰ ਜ਼ੀਰੋ ਕਰਾਂਗੇ ਜ਼ੀਰੋ ਆ ਗਿਆ, ਹੁਣ 1 ਨੂੰ ਜ਼ੀਰੋ ਨਾਲ ਕਰਾਂਗੇ ਜ਼ੀਰੋ, 1 ਨੂੰ ਜ਼ੀਰੋ, 1 ਜ਼ੀਰੋ, 1 ਜ਼ੀਰੋ, 1 ਜ਼ੀਰੋ, 1 ਜ਼ੀਰੋ, ਜ਼ੀਰੋ ਆ ਗਿਆ। ਲੇਕਿਨ 1 ਨੂੰ 1 ਨਾਲ ਕਰਾਂਗੇ ਕਿੰਨਾ ਆਊਗਾ ਰਾਜੇ, 1 ਨੂੰ ਅਗਰ 1 ਨਾਲ ਕਰਾਂਗੇ ਤਾਂ ਆਪਣੇ ਕੋਲ ਕਿੰਨਾ ਆਊਗਾ ਰਾਜੇ, 1 ਆਊਗਾ, ਠੀਕ ਹੈ। ਤਾਂ ਮੇਰੇ ਕੋਲ 1 ਤੇ 0 ਕਿੰਨਾ ਆ ਗਿਆ, 0, 1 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 0 ਕਿੰਨਾ ਆ ਗਿਆ, 0। ਤੁਸੀਂ ਧਿਆਨ ਦੇ ਨਾਲ ਦੇਖੋ ਇਹ ਕੀ ਬਣ ਗਿਆ ਮੇਰੇ ਕੋਲੇ, ਨੈਟਵਰਕ ਐਡਰੈਸ ਬਣ ਗਿਆ। ਕਿਉਂ ਬਣ ਗਿਆ ਨੈਟਵਰਕ ਐਡਰੈਸ, ਕਿਉਂਕਿ 64 ਕੀ ਹੁੰਦਾ, 1000, ਤਾਂ ਕਹਿਣ ਵਾਲੇ ਇਹ ਬਾਈ ਡਿਫਾਲਟ ਕੀ ਬਣ ਗਿਆ ਮੇਰੇ ਕੋਲ, 64.0.0.0। ਤੇ ਇਥੋਂ ਆਪਾਂ ਕੀ ਪਤਾ ਲਗਾ ਸਕਦੇ ਹਾਂ, ਕਿਸੇ ਵੀ ਆਈਪੀ ਐਡਰੈਸ ਤੋਂ ਉਹਦਾ
नैटवर्क अड्रैस पता लगा सकते हैं। आई होप तुम समझ आ गया होगा, थोड़ा जहा कंप्लीकेटेड है बट सौखा है। मैं एक्चुअली कराने का मेरा कारण यही सीगा कि तुम्हें पता लग जाए भी सबनेट मास्क की वरतों कितने होंगी है। सबनेट मास्क की वरतों कौन करता, कंप्यूटर करता, मान लो इतने अठ की जगह तुम 12 ले लो तो फिर इतने जो मैं 8 कन्वर्ट किया तो 12 कन्वर्ट करना पड़ेगा, लेकिन आऊगा तुम्हें नेटवर्क एड्रेस यही आऊगा 64.0.0.0। तुम ट्राई कर लियो 12 नाल, ठीक है जी। सबनेट मास्क तो यूज होंगे तो यह सारा सिस्टम सीगा आईपी एड्रेस का, इस तरह काम करते हैं। तो आईपी वर्जन 4 आज आप यूज करते हैं मोस्टली, तुम दसिया सारिया डिवाइसिज आईपी वर्जन 4 यूज कर दी है। ARPANET ने स्टार्टिंग बनाया राजी, तो नैटवर्क जो साइन करते हैं INA करता है 9080/9083 लगभग यह मनिया जाता है, 32 bit लोंग होंगे है, दूसरी बार 32 टोटल किन्ने बनते अपने को एड्रेसिस बन जाते हैं, ठीक है जी। तो यह सारा सिस्टम सी IP4 का, ठीक है जी। IP6 जो है राजी लगभग 2012 के आया है राजी, ठीक है जी। यहाँ है IP6 है 128 bit लोंग है राजी, तो दूजा जो यूज करता है राजी जी नोटेशन यूज करता है सिंगल कॉलन यूज करता है, जिम्मे डॉट करते हैं सिंगल कॉलन करते हैं, जिम्मे डेसीमल यूज करते हैं राजे के यूज करते हैं हैक्सा डेसीमल, कहड़ा नंबर सिस्टम यूज करते हैं अपना हैक्सा डेसीमल यूज करते हैं, बस इन्ना का याद रखना तुम्हें, ठीक है जी। अमेरिका ने बनाया है, ठीक है, ARPANET कंपनी अमेरिका की है, ठीक है। तो यह सारा कुछ सीगा, तो जे तुम ध्यान रखना तो देखो आईपी वर्जन 4 ते 6 के की डिफरेंस है, जिहड़ा मैं आ लिखिया एक ए आईपी वर्जन 4 है, यह जो लिखा मैं राजे ए आईपी वर्जन 6 है, यह डेसीमल डॉट ऑपरेटर लिखा हुआ है, सिंगल कॉलन से लिखा हुआ है, हैक्सा डेसीमल लिखा हुआ है, ठीक है। इतों पता लग जाता है आईपी वर्जन 4 ते 6 का, ठीक है जी। लिखा गया कहता आईपी वर्जन 4 एंड 6 आर बोथ आईपी एड्रेसिस दैट आर बाइनरी नंबर्स कंपेयरिंग 1 IP6 से IP4, कहता IP4 32 bit होंगे है, 6 कि 128 bit लोंग होंगे है। आईपी जो एड्रेस सैपरेट करता है राजे कि करता है राजे कोमा के करता है, तो IP6 कि करता राजे कॉलन के करता है, ठीक है जी। तो IP6 करते हैं हैक्सा डेसीमल लिखते हैं, ठीक है जी। तो जो IP4 कि लिखा जाता है डेसीमल के लिखा जाता है, इतना सारा कुछ मैं करवाता। तो आई होप तुम सारा कुछ समझ आ गया होगा राजे, येगा IP एड्रेसिस क्लासिज डी तो ई याद रखनी राजे, डी मल्टीकास्ट वास्ते ई एक्सपैरीमेंटल परपज वास्ते यूज होंगे, बाकी रेंज याद कर लियो बस यही मैक्सीम पुछते हैं। तो थैंक यू जी, धन्यवाद, थोड़ा सरबत का भला बाबा मेहर करे।